Allah
اللہ مالک کا بہت بڑا احسان اور اس خالق مالک کا بے حد شکر ہے کہ اس خالق کائنات نے اس گہرے طور پر وقت رات آ کے ہماری جماعت کرنے کی توفیق عطا فرمائی ہے۔ اللہ اے جننے بھی میرے ساتھی دوست لوگ اپنی اماؤں پہ امام وقت نال آتے ہیں اللہ سارے بہت فرما حضرات موضوع تے کچھ ہور بیان کرنا چاہتا سا لیکن ایک ویر نے ایک ساتھی نے محبت کا اظہار کیا تے انہوں نے ایک موضوع میرے ذمہ لایا ہے میں کوشش کراں گا کہ آپ نے اس ویر دی محبت نو سامنے رکھدیا ہویا جڑا موضوع سامنے لگایا گیا ہے میں وہ دے چند باتاں عرض کراں۔ اللہ دی دعا ہے کہ اللہ مینوں حق سچ بیان کرنے دی توفیق عطا فرمائے اور سن سنا کے اللہ سانوں سارے عمل دی زندگی نصیب فرمائے۔ لوگوں جیڑیاں ایتاں میں تہاڈے سامنے تلاوت کیتیاں ہیں اے 19:12 تے سورہ نمل ہے۔ نمل ایک چیونٹی دا ناں ہے، ایک کیڑی دا ناں ہے، کیڑی نوں نمل آندے نے عربی زبان اندر۔ لوگوں ایک کیڑی نے خیر خائی کیتی، اپنی برادری دے واسطے چند ایسے جملے بولے جڑے اللہ نو اینے پسند آئے تے اللہ نے اس کیڑی نو قرآن دے صفحیاں تے چمکا چھڈیا۔ اسی اج اپنی برادری دا احساس نہیں کرتے، اسی اپنی برادری نال محبت نہیں کرتے۔ لوگوں اے صلہ رحمی تے محبت ایک بہت بڑا عمل ہے۔ اس کیڑی نے اپنی برادری کا خیال کیتا تے اللہ نے انہی پارے اندر ایک پوری سورت ہی کیڑی دے نام تے نازل کر دیتی ہے تے سورت اندر اللہ نے کی دسے ایسے ان ایتاں دے اندر کہ سلیمان علیہ السلام لوگوں انبیاء دی وراثت جڑی ہوندی ہے نا وہ پتراں دیاں نوں نہیں ملدی، انبیاء دی وراثت علم ہی ہویا کرتا ہے۔ جیڑا علم اگے انہاں دا ملدا ہے کسے نہ کسے نوں، جیویں نبی پاک صلی اللہ علیہ وآلہ وسلم نے فرمایا العلماء ورثۃ الانبیاء کہ عالم دنیا دے اندر علماء دی جماعت انبیاء دی وراثت دے مالک نہیں۔ ایویں جناب داؤد علیہ السلام حضرت یعقوب علیہ السلام دے 12 بیٹے سن، انہاں 12 بیٹیاں دے وچوں ایک دا نام یہودا ہے۔ اس یہودا دی نسل دے وچوں حضرت داؤد علیہ السلام پیدا ہوئے اور داؤد دا بیٹا سلیمان علیہ السلام نے ایک اور نبی سلیمان ہے جنہاں نوں اللہ نے ایسی بادشاہی دتی ہے، ایسی حکومت دتی ہے، ایویں دی حکومت لوگوں 4 بادشاہ دنیا تے ایسے آئے نے جنہاں نے پوری دنیا تے حکومت کیتی ہے، جتھوں سورج چڑھدا ہے اوتھے بھی گئے نے، جتھے لہندا ہے اوتھے بھی گئے نے۔ انہاں 4 بادشاہاں دے وچوں 2 مسلمان نے تے 2 غیر مسلم نے جنہاں پوری دنیا تے حکومت کیتی ہے۔ انہاں دے وچوں جڑے غیر مسلم حکمران نے ایک نمرود ہے تے دوجے دا نام بت نصر ہے۔ جڑے مسلمان 2 بادشاہ گزرے نے انہاں دے وچوں ایک سکندر ذوالقرنین نے تے دوسرے جناب سلیمان علیہ السلام نے۔ کون سلیمان نے تے کیسی حکومت کیتی ہے،
انسان تے انسان رہ گئے سلیمان نبی نو اللہ نے بس انساناں تے حکومت نہیں دیتی بلکہ جنہاں تے بھی حکومت پرندیاں تے حکومت لوگوں 18,000 مخلوقات دی بادشاہی اللہ نے سلیمان نبی نو دیتی ہے تے نبی سلیمان دعا کردے سی کہ یا اللہ مینو ایویں دی بادشاہی دیں میرے تو بعد ایسی بادشاہی کسے نو نہ دیں پھر اللہ نے بادشاہیاں دیتیاں تے کیویں دیتیاں نے آؤ قرآن سنو تے اپنے کلیجے ٹھنڈے کر لو میں کوشش کراں گا کہ اج میں زیادہ تو زیادہ اللہ دا قرآن پڑھاں تے تسی سن کے تے اپنے ایمان نو تازہ کرو اللہ دا قرآن کہتا ہے وَوَارِثَ سُلَيْمَانَ دَاوُدَ وَقَالَ يَا أَيُّهَا النَّاسُ أُوتِينَا مَنْزِلَ الطَّيِّبِ وَأُوتِينَا مِنْ كُلِّ شَيْءٍ إِنَّ هَذَا لَهُوَ الْفَضْلُ آپ
ਤੇ ਤਖਤ ਨੂੰ ਵਜ਼ੀਰ ਮਸ਼ੀਨਾ ਨੇ ਆਪ ਤਖਤ ਨੂੰ ਹਵਾ ਨੇ ਚੁੱਕਿਆ ਹੋਇਆ ਤੇ ਲੈ ਕੇ ਜਾ ਰਹੇ ਨੇ। ਜਦੋਂ ਗੁਜ਼ਰਦਿਆਂ ਗੁਜ਼ਰਦਿਆਂ ਵੇਂਦੇ ਕੀ ਨੇ ਚੰਦ ਜਾਨਵਰ ਬੈਠੇ ਨੇ ਆਪਸ ਅੰਦਰ ਬਾਤਾਂ ਕਰ ਰਹੇ ਨੇ ਬੋਲੀਆਂ ਬੋਲ ਰਹੇ ਨੇ ਤੇ ਨਬੀ ਸੁਲੇਮਾਨ ਅਲੈਹਿਮ ਅਸਲਾਮ ਜੀ ਨੇ ਓਏ ਮੇਰੇ ਸਾਥੀਓ ਜਾਂਦੇ ਆਲਾ ਇਹ ਜਾਨਵਰ ਕੀ ਆਂਦੇ ਪੈ ਨੇ। ਨਬੀ ਸੁਲੇਮਾਨ ਦੇ ਸਾਥੀ ਕਹਿਣ ਲੱਗੇ ਹਜ਼ਰਤ ਜੀ ਸਾਨੂੰ ਨਹੀਂ ਪਤਾ ਇਹ ਜਾਨਵਰ ਕੀ ਆਖਦੇ ਨੇ। ਉਹਨਾਂ ਦੇ ਵਿੱਚੋਂ ਇੱਕ ਕਮਰੀ ਜਾਨਵਰ ਬੋਲਿਆ ਇਹ ਬੋਲਿਆ ਤੇ ਆਪਣੀਆਂ ਬੋਲੀਆਂ ਬੋਲਦਾ। ਨਬੀ ਸੁਲੇਮਾਨ ਆਂਦੇ ਨੇ ਪਤਾ ਜੀ ਕੀ ਬੋਲਿਆ? ਆਂਦੇ ਨੇ ਸਾਨੂੰ ਨਹੀਂ ਪਤਾ ਕਿ ਕਮਰੀ ਨੇ ਕੀ ਆਖਿਆ ਏ। ਨਬੀ ਸੁਲੇਮਾਨ ਆਂਦੇ ਨੇ ਪਰਿੰਦਾ ਬੋਲਦਾ ਪਿਆ ਏ ਤੇ ਆਂਦਾ ਪਿਆ ਹਰ ਇਨਸਾਨ ਆਇਆ ਤੇ ਮਰਨ ਵਾਸਤੇ ਆਇਆ ਏ, ਇੱਥੇ ਹਮੇਸ਼ਾ ਰਹਿਣ ਵਾਸਤੇ ਕੋਈ ਨਹੀਂ ਆਇਆ, ਜਿਹੜਾ ਆਇਆ ਮਰਨ ਵਾਸਤੇ ਹੀ ਆਇਆ ਏ, ਜਿਹੜਾ ਮਕਾਨ ਬਣਿਆ ਟਹਿਣ ਵਾਸਤੇ ਹੀ ਬਣਿਆ ਏ। ਅੱਗੇ ਥੋੜਾ ਜਿਹਾ ਗਏ ਨੇ ਅੱਗੇ ਭੁੱਖੀ ਬੋਲਦੀ ਪਈ ਏ ਤੇ ਨਬੀ ਸੁਲੇਮਾਨ ਆਂਦੇ ਨੇ ਮੇਰੇ ਜਿਹੜੀਆਂ ਔਰਤਾਂ ਆਪਣੀ ਮਰਜ਼ੀ ਕਰਦੀਆਂ ਨੇ ਅੱਲਾ ਦੇ ਹੱਥ ਨਹੀਂ ਲੱਗਦੇ, ਆਪਣੀਆਂ ਮਰਜ਼ੀਆਂ ਦੀਆਂ ਜ਼ਿੰਦਗੀਆਂ ਗੁਜ਼ਾਰਦੇ ਨੇ, ਇਹ ਭੁੱਖੀ ਆਉਂਦੀ ਏ ਉਹ ਤੇ ਜੰਮਦੇ ਨਾ ਤੇ ਚੰਗਾ ਸੀ। ਥੋੜਾ ਜਿਹਾ ਅੱਗੇ ਗਏ ਨੇ ਅੱਗੇ ਮੋਰ ਬੋਲਦਾ ਪਿਆ ਏ, ਹਜ਼ਰਤ ਫਰਮਾਉਂਦੇ ਨੇ ਓਏ ਮੇਰੇ ਸਾਥੀਓ ਇਹ ਮੋਰ ਭਲਾ ਕੀ ਆਂਦਾ ਪਿਆ? ਹਜ਼ਰਤ ਜੀ ਤੁਸੀਂ ਦੱਸੋ ਨਾ ਮੋਰ ਕੀ ਆਂਦਾ ਪਿਆ ਏ? ਨਬੀ ਸੁਲੇਮਾਨ ਆਂਦੇ ਨੇ ਮੇਰੇ ਸਾਥੀਓ ਇਹ ਮੋਰ ਆਂਦਾ ਪਿਆ ਨੇਕੀਆਂ ਕਮਾ ਲਓ, ਅਮਲ ਨੇ ਕਰ ਲਓ, ਅਮਲ ਚੰਗੇ ਕਰ ਲਓ ਤੇ ਅੱਗੇ ਕਰ ਦੇਵੋ, ਉਹਨਾਂ ਅਮਲਾਂ ਦੇ ਸਿਰੇ ਅੰਦਰ ਰੱਬ ਜੰਨਤ ਅਤਾ ਕਰ ਦੇਵੇਗਾ। ਮੋਰ ਵੀ ਆਪਣੀਆਂ ਬੋਲੀਆਂ ਬੋਲਦਾ ਪਿਆ ਏ, ਅੱਗੇ ਕਹਿਣੇ ਤੇ ਅੱਗੇ ਹੁਦ ਹੁਦ ਬੋਲਦਾ ਪਿਆ ਏ। ਵਾਹ ਹੁਦ ਹੁਦ ਵੀ ਕੈਸਾ ਜਾਨਵਰ ਜਿਹਦੇ ਤਜ਼ਕਰੇ ਵੀ ਕੁਰਾਨ ਨੇ ਕੀਤੇ, ਮੈਂ ਅੱਗੇ ਸੁਣਾਉਣਾ ਵਾ। ਲੋਕ ਹੁਦ ਹੁਦ ਬਾਤਾਂ ਕਰਦਾ ਪਿਆ, ਨਬੀ ਸੁਲੇਮਾਨ ਆਉਂਦੇ ਨੇ ਓਏ ਮੇਰੇ ਸਾਥੀਓ ਹੁਦ ਹੁਦ ਭਲਾ ਕੀ ਪਿਆਂਦਾ ਏ? ਇਹ ਆਂਦਾ ਜਿਹੜਾ ਅੱਲਾ ਦੇ ਬੰਦਿਆਂ ਤੇ ਰਹਿਮ ਨਹੀਂ ਕਰਦਾ, ਜਿਹੜਾ ਅੱਲਾ ਦੀ ਮਖਲੂਕ ਤੇ ਰਹਿਮ ਨਹੀਂ ਕਰਦਾ ਅੱਲਾ ਵੀ ਉਹਦੇ ਤੇ ਰਹਿਮ ਨਹੀਂ ਜੇ ਕਰਦਾ। ਅੱਗੇ ਲਸ਼ਕਰ ਜਾ ਰਿਹਾ ਏ, ਅੱਗੇ ਅਬਾਬੀਲ ਬੈਠੇ ਨੇ, ਅਬਾਬੀਲ ਬੋਲਦੀ ਏ ਤੇ ਕੀ ਆਉਂਦੀ ਏ? ਆਂਦੀ ਹਜ਼ਰਤ ਫਰਮਾਉਂਦੇ ਨੇ ਅਬਾਬੀਲ ਆਖ ਰਹੀ ਏ ਕਿ ਨੇਕੀਆਂ ਕਰੋ, ਅੱਲਾ ਦੀ ਰਹਿਮਤ ਤੁਹਾਡੇ ਤੇ ਨਾਜ਼ਲ ਹੋਏਗੀ, ਨੇਕੀਆਂ ਕਮਾ ਲਓ, ਅੱਲਾ ਦੀਆਂ ਰਹਿਮਤਾਂ ਤੁਹਾਡੇ ਤੇ ਨਾਜ਼ਲ ਹੋਣਗੀਆਂ। ਅੱਗੇ ਤੋਤਾ ਬੈਠਿਆ ਤੇ ਬੋਲਦਾ ਪਿਆ ਏ, ਹਜ਼ਰਤ ਫਰਮਾਉਂਦੇ ਨੇ ਮੇਰੇ ਸਾਥੀਓ ਇਹ ਤੋਤਾ ਭਲਾ ਕੀ ਆਖਦਾ ਪਿਆ ਏ? ਇਹ ਤੋਤਾ ਆਂਦਾ ਏ ਹਰ ਇੱਕ ਇੱਥੇ ਹਮੇਸ਼ਾ ਰਹਿਣ ਵਾਸਤੇ ਨਹੀਂ ਜੇ ਆਇਆ, ਇਹ ਜਹਾਨ ਪਾਨੀ ਏ, ਜਿਹੜਾ ਆਇਆ ਜਾਣ ਵਾਸਤੇ ਆਇਆ, ਹਮੇਸ਼ਾ ਰਹਿਣ ਕੋਈ ਨਹੀਂ ਆਇਆ। ਥੋੜਾ ਜਿਹਾ ਅੱਗੇ ਗਏ ਨੇ ਕਬੂਤਰ ਬੋਲਦਾ ਪਿਆ ਏ ਤੇ ਕਬੂਤਰ ਵੀ ਅੱਲਾ ਦੀਆਂ ਤਾਰੀਫਾਂ ਕਰਦਾ ਪਿਆ ਏ, ਅੱਲਾ ਦੀਆਂ ਪਾਕੀਆਂ ਬਿਆਨ ਤੇ ਕਰਦਾ ਏ। ਆਂਦਾ ਮੇਰਾ ਅੱਲਾ ਪਾਕੇ ਤੇ ਸਾਰੇ ਜਹਾਨ ਨਾਲੋਂ ਬੁਲਾਉਂਦੇ। ਅੱਗੇ ਕਬੂਤਰ ਤੋਂ ਅੱਗੇ ਤੁਰੇ ਨੇ, ਅੱਗੇ ਕਵਾ ਬੈਠਾ, ਕਵਾ ਬੋਲਦਾ ਪਿਆ, ਇਹ ਕਵਾ ਭਲਾ ਕੀ ਆਂਦਾ? ਹਜ਼ਰਤ ਫਰਮਾਉਂਦੇ ਨੇ ਇਹ ਕਵਾ ਆਂਦਾ ਜਿਹੜੇ ਹੁਕਮਰਾਨ ਇਹਨਾਂ ਚੁੰਗੀਆਂ ਤੇ ਆਵਾਮ ਕੋਲੋਂ ਮੁਸਾਫਰਾਂ ਕੋਲੋਂ ਟੈਕਸ ਲੈਂਦੇ ਨੇ ਉਹਨਾਂ ਤੇ ਅੱਲਾ ਦੀਆਂ ਲਾਮਤਾਂ ਵਸਦੀਆਂ ਨੇ। ਥੋੜਾ ਜਿਹਾ ਅੱਗੇ ਗਏ ਨੇ, ਅੱਗੇ ਇੱਲ ਬੈਠੀ ਏ, ਝੀਲ ਬੈਠੀ ਏ, ਜਿਹਨੂੰ ਇੱਲ ਅਸੀਂ ਕਹਿੰਦੇ ਆ, ਇਹ ਝੀਲ ਬੋਲਦੀ ਏ ਤੇ ਆਉਂਦੀ ਏ ਕਿ ਸਾਰਾ ਜਹਾਨ ਫਾਨੀ ਏ ਸਵਾਏ ਅੱਲਾ ਤੋਂ, ਅੱਲਾ ਦੀ ਜ਼ਾਤ ਨੂੰ ਬਤਾਏ ਬਾਕੀ ਸਾਰਾ ਜਹਾਨ ਫਨਾ ਏ। ਅੱਗੇ ਇੱਕ ਸਿੰਘਖਾਰ ਬੋਲਿਆ ਏ, ਆਂਦਾ ਏ ਇਨਸਾਨ ਦਾ ਚੁੱਪ ਰਹਿਣਾ ਹੀ ਬਿਹਤਰ ਏ, ਹਰ ਵੇਲੇ ਬੋਲਣ ਨਾਲੋਂ ਚੁੱਪ ਰਹਿਣਾ ਚੰਗੀ ਗੱਲ ਏ। ਅੱਗੇ ਮੈਂਢਕ ਬੈਠਾ ਏ, ਡੱਡੂ ਬੈਠਾ ਏ, ਇਹ ਵੀ ਅੱਲਾ ਦੀਆਂ ਤਾਰੀਫਾਂ ਤੇ ਕਰਦਾ ਏ, ਆਂਦਾ ਸੁਬਹਾਨ ਅੱਲਾ, ਮੇਰਾ ਅੱਲਾ ਪਾ ਕੇ, ਮੇਰਾ ਅੱਲਾ ਪਾ ਕੇ। ਅੱਗੇ ਚਿੱਤਰ ਬੈਠਾ ਤੇ ਬੋਲਦਾ ਪਿਆ, ਆਂਦਾ ਅੱਲਾ ਦੀਆਂ ਤਾਰੀਫਾਂ ਤੇ ਕਰਦਾ,
मेंढक भी ते तित्तर भी अल्लाह दियां तारीफा कर रहा अगे एक चिड़ी ते चिड़ा बैठे ने लोगों में पड़ता प्यासा चिड़ी ते चिड़ा बैठे ने ते चिड़ा चिड़ी नूं कह रहा है नी चिड़िए मेरे नाल शादी कर लै मैं तैनू तुर्की की सैर करवावांगा नबी सुलेमान चिड़े की गल सुनी ते हस पै आने साथियो वेखो ना चिड़ा भी कहानी करवा रहा जे वेखो ना चिड़ा भी कहानियां पाई जा रहा जे अगे सुलेमान थोड़ा जा गए ने अगे चौंती आ गई ते इन्हां चौंतियां दा तज़करा रब दे कुरान ने कर दिता है जदों चौंतियां दे कोल नबी सुलेमान पहुंचे ने ते अल्लाह दा कुरान आंदा हत्ता इज़ा अतौ अलावा बिनरमी आलक नमनक एक कीड़ी बार फिर दिए इंज समझो अपनिया कीड़िया दी नंबरदार है अपनिया कीड़िया दी चौधरी ते सरदार है तुसा देखिया होना है कि जानवरों ने अपना एक नैब बनाया होंगे अपने को वडेरा बनाया होंगे आज चौंटियां देखिया जे लैन अंदर चल दिया एक अगे होंगी है ते बाकी पिछे पिछे जा रही होंगे ने वह चौंती भी उन्हों की सरदार है उन्होंने को वडेरी है दवा देखिया दी है या आयो हन्नम नगर मसाकिन गम दायति मन गम सुलेमानो साथी कीड़ियो आपो अपनिया बिल्ला अंदर दाखल हो जाओ आपो अपनिया खुदा अंदर चलिया जाओ सुलेमान का लश्कर आ रहा है किते तुहानू पैरां थले ना मिल देवे किते तुहानू पैरां विच रौंद के ना चला जाए आपो अपनिया खुदा अंदर चलिया जाओ पता ही ना लगे वो शौर ना रखन तुसी किते उन्हां दे पैरां थले आके लताड़ियां जाओ काबा दे रब दी कसम जे एक कीड़ी ने अपनी बरादरी दा एहसास कीता आंदे ने मरदियां ना होवां किते मिलियां ना जावो अपनियां बिलां च दाखल हो जाओ एक कीड़ी दा बोलना रब नूं इन्ना चंगा लगा रब ने कुरान बना दिता है असि आने कंजर मरण दे इतनी चंगा जिथे फाए लगे लोग जिन्हों ने चंगे बोल बोले रब ने कुरान बना के मुहम्मद ने नाजल कर दिता सल्लल्लाहु अलैहि वसल्लम ए लश्कर थोड़ा जिहा अगे जा रहा है चलदिया चलदिया ए लश्कर दे नाल जानवर भी ने इहदे नाल परिंदे भी ने जदों ए लश्कर दी ए कीड़ी दी गल सुनी है नबी सुलेमान ने कीड़ी दीआं आवाज़ां हवा दे ज़रिए सुलेमान दे कन्नां अंदर पहुंचियां ते अल्लाह दा कुरान कहिंदा फाटा बसा वा दाही कौमी कौमीहा सुलेमान नबी ने कीड़ी दी गल सुनी ते हस पैने मुस्कुरा पैने ते नाले एक दुआ कर देने आंदे ने वकाला रब्बी औज़िनी अन अशकुर निमत कल्लती अन अम्दा अलैया वाला वाली कैया अल्लाह मैनू तौफीक दे मैं शुक्र अदा करा तेरिया उन्हां नेमतां दा जेड़िया तू मेरे ते कीतियां ने मेरे मापिया ते कीतियां ने अल्लाह मैनू तौफीक दे मैं इन्हां नेमतां
ਕੀਤਾ ਦਾ ਤੇਰਾ ਸ਼ੁਕਰ ਅਦਾ ਕਰਾਂ ਐਸੇ ਅਮਲ ਕਰਾਂ ਜਿਹੜੇ ਤੈਨੂੰ ਪਸੰਦ ਆ ਜਾਣ ਬਾਤ ਕਿੰਨੀ ਬਿਰਮਦੀ ਗਾਈ ਬਾਣੀ ਵਸਾਲੀ ਤੇ ਅੱਲਾ ਮੈਨੂੰ ਆਪਦੇ ਨੇਕ ਬੰਦਿਆਂ ਵਿੱਚ ਦਾਖਲ ਕਰਦੇ ਨਬੀ ਸੁਲੇਮਾਨ ਨੇ ਦੁਆਵਾਂ ਕੀਤੀਆਂ ਅੱਗੇ ਜਾ ਰਹੇ ਨੇ ਚੱਲਦਿਆਂ ਚੱਲਦਿਆਂ ਇੱਕ ਲਸ਼ਕਰ ਦੇ ਨਾਲ ਹੁੱਦ ਹੁਦਰੀ ਨਹੀਂ ਨੇ ਅੱਜ ਨੂੰ ਕਿੱਲੀ ਠੋਕਾ ਵੀ ਕਹਿੰਦੇ ਨੇ ਲੋਕ ਤਰਹਾਨ ਵੀ ਕਹਿੰਦੇ ਨੇ ਆ ਲੰਬੀ ਜੀ ਚੁੰਝ ਵਾਲਾ ਜਾਨਵਰ ਹੈ ਜਿਹਨੂੰ ਲੋਕ ਕਿੱਲੀ ਰਾਇਆ ਵੀ ਕਹਿੰਦੇ ਨੇ ਇਹ ਜਾਨਵਰ ਹੁੱਦ ਹੁੱਦ ਵੀ ਇਸ ਲਸ਼ਕਰ ਦੇ ਨਾਲ ਹੈ ਤੇ ਲਸ਼ਕਰ ਦੇ ਵਿੱਚੋਂ ਥੋੜਾ ਜਿਹਾ ਪਿੱਛੇ ਹੋ ਗਿਆ ਥੋੜਾ ਜਿਹਾ ਗਾਇਬ ਹੋ ਗਿਆ ਇੱਕ ਪਿਛਾ ਹਟਿਆ ਤੇ ਇੱਕ ਬਾਗ ਬੜਾ ਖੂਬਸੂਰਤ ਹੈ ਇੱਕ ਬੜਾ ਬਿਹਤਰੀਨ ਬਾਗ ਹੈ ਉਹ ਬਾਗ ਦੇ ਵਿੱਚ ਹੁੱਦ ਹੁੱਦ ਗਿਆ ਹੈ ਇਹ ਸ਼ਾਮੀ ਹੁੱਦ ਹੁੱਦ ਹੈ ਅਗੋਂ ਤੇ ਯਮਨੀ ਹੁੱਦ ਹੁੱਦ ਇਹਦੀ ਮੁਲਾਕਾਤ ਇਸ ਮਾਲ ਦਾ ਵਜ਼ੀਰ ਹੁੱਦ ਹੁੱਦ ਜਿਹੜਾ ਇਹਦੀ ਮੁਲਾਕਾਤ ਵੀ ਯਮਨੀ ਹੁੱਦ ਹੁੱਦ ਨਾਲ ਹੋ ਗਈ ਇੰਨਾ ਪਸੰਦ ਗੁਫ਼ਤਗੂ ਕੀਤੀ ਹੈ ਤੇ ਯਮਨੀ ਹੁੱਦ ਹੁੱਦ ਨੂੰ ਸ਼ਾਮੀ ਹੁੱਦ ਹੁੱਦ ਕਹਿਣ ਲੱਗਾ ਓਏ ਹੁੱਦ ਹੁੱਦ ਦੱਸ ਕਿੱਥੋਂ ਦੇ ਰਹਿਣ ਵਾਲਾ ਹੈ ਕਿਵੇਂ ਦੀਆਂ ਜ਼ਿੰਦਗੀਆਂ ਗੁਜ਼ਾਰਨਾ ਹੈ ਤੇਰਾ ਇਲਾਕਾ ਕਿਵੇਂ ਦਾ ਵੇ ਯਮਨੀ ਹੁੱਦ ਹੁੱਦ ਕਹਿਣ ਲੱਗਾ ਕਿ ਮੇਰਾ ਇਲਾਕਾ ਬੜਾ ਬਰਫੇ ਦੇ ਇਲਾਕਾ ਹੈ ਬੜਾ ਬਿਹਤਰੀਨ ਇਲਾਕਾ ਹੈ ਪਰ ਮੇਰੇ ਇਲਾਕੇ ਅੰਦਰ ਇੱਕ ਬੀਬੀ ਹਕੂਮਤ ਕਰਦੀ ਹੈ ਸਭਾ ਸ਼ਹਿਰ ਅੰਦਰ ਉਹ ਬੀਬੀ ਦਾ ਤਖਤ ਵੀ ਬੜਾ ਕਮਾਲ ਹੈ ਉਹ ਬੀਬੀ ਹਕੂਮਤ ਕਰਦੀ ਹੈ ਚੱਲ ਤੈਨੂੰ ਵਿਖਾ ਕੇ ਲਿਆਉਣਾ ਵਾ ਇਹ ਸੁਲੇਮਾਨ ਨਬੀ ਦਾ ਹੁੱਦ ਹੁੱਦ ਕਹਿਣ ਲੱਗਾ ਨਹੀਂ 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 ਮੈਂ ਤੇਰੇ ਨਾਲ ਨਹੀਂ ਜਾਵਾਂਗਾ ਅਗਰ ਸੁਲੇਮਾਨ ਨੂੰ ਮੇਰੀਆਂ ਲੋੜਾਂ ਪੈ ਗਈਆਂ ਅਗਰ ਮੇਰੀਆਂ ਜ਼ਰੂਰਤਾਂ ਪੈ ਗਈਆਂ ਨਬੀ ਕਾਬੜਿਆ ਜਾਏਗਾ ਨਬੀ ਨੂੰ ਗੁੱਸੇ ਲੱਗ ਜਾਣਗੇ ਮੈਂ ਤੇਰੇ ਨਾਲ ਨਹੀਂ ਜਾਵਾਂਗਾ ਇਹ ਕਹਿੰਦਾ ਯਾਰ ਚੱਲ ਕਿਸੇ ਮੌਕਾ ਬਣ ਗਿਆ ਕਿਹੜੇ ਮੌਕੇ ਰੋਜ਼ ਰੋਜ਼ ਬਣਦੇ ਨੇ ਚੱਲ ਅੱਜ ਮੇਰੇ ਨਾਲ ਤੇ ਚੱਲਣਾ ਆਪਾਂ ਚੱਲਨੇ ਆ ਓਏ ਵੀਰ ਜਦੋਂ ਹੁੱਦ ਹੁੱਦ ਚਲਾ ਗਿਆ ਏ ਉਹੀ ਗੱਲ ਹੋਈ ਪਿੱਛੋਂ ਸੁਲੇਮਾਨ ਨੂੰ ਹੁੱਦ ਹੁੱਦ ਦੀਆਂ ਲੋੜਾਂ ਪੈ ਗਈਆਂ ਨੇ ਇਹ ਹੁੱਦ ਹੁੱਦ ਕੰਮ ਕੀ ਕਰਦਾ ਏ ਜਦੋਂ ਨਮਾਜ਼ ਦਾ ਵੇਲਾ ਹੁੰਦਾ ਨਬੀ ਸੁਲੇਮਾਨ ਨੂੰ ਪਾਣੀ ਦੀ ਲੋੜ ਪੈ ਜਾਂਦੀ ਹੁੱਦ ਹੁੱਦ ਜ਼ਮੀਨ ਤੇ ਚੁੰਝ ਮਾਰ ਕੇ ਦੱਸਦਾ ਪਾਣੀ ਉੱਚਾ ਕਿੱਥੇ ਵੇ ਪਾਣੀ ਤਾਂ ਕਿੱਥੇ ਕਰਕੇ ਵੇ ਨਬੀ ਸੁਲੇਮਾਨ ਜਿੰਨਾਂ ਨੂੰ ਹੁਕਮ ਦਿੰਦੇ ਤੇ ਪਾਣੀ ਕੱਢ ਦਿੰਦੇ ਹੁਣ ਹਾਜ਼ਰੀ ਲਾਈਏ ਤੇ ਹੁੱਦ ਹੁੱਦ ਹੀ ਗੈਬ ਨੇ ਹੁੱਦ ਹੁੱਦ ਨਜ਼ਰ ਕੋਈ ਨਹੀਂ ਆ ਰਿਹਾ ਨਬੀ ਸੁਲੇਮਾਨ ਨੂੰ ਬੜਾ ਗੁੱਸਾ ਲੱਗਿਆ ਕੁਰਾਨ ਆਉਂਦਾ ਏ ਸੁਣ ਕੁਰਾਨ ਸੁਣਨਾ ਕੁਰਾਨ ਕੀ ਆਉਂਦਾ ਏ ਵਾਦਾ ਫਕਤਾ ਦਤੇਰਾ ਤਾਦਾ ਲਮਾਲੀ ਅੱਲਾ ਤਾਰਲ ਜਾਨਵਰਾਂ ਦੀ ਹਾਜ਼ਰੀ ਲਾਈਏ ਖੁਦ ਹੁੱਦ ਹੀ ਗੈਬ ਨੇ ਨਬੀ ਸੁਲੇਮਾਨ ਆਉਂਦੇ ਨੇ ਅਮੋ ਕਾਲਾ ਮਿਨਲ ਗਾਇਬੀ ਪਰ ਪਤਾ ਨਹੀਂ ਮੈਨੂੰ ਹੁੱਦ ਹੁੱਦ ਨਜ਼ਰ ਕਿਉਂ ਨਹੀਂ ਆ ਰਿਹਾ ਇਹ ਕੀ ਗੱਲ ਨੇ ਮੈਨੂੰ ਹੁੱਦ ਹੁੱਦ ਦਿਸਦਾ ਕਿਉਂ ਨਹੀਂ ਪਿਆ ਉਹ ਇੱਥੇ ਵੇ ਕੇ ਇੱਥੇ ਹੈਗਾ ਹੀ ਕੋਈ ਨਹੀਂ ਅਮਕਾ ਨਮਿਨਲ ਗਾਇਬੀ ਚਲਾ ਤੇ ਨਹੀਂ ਗਿਆ ਮੇਰੇ ਕੋਲ ਦਿਸਦਾ ਮੈਨੂੰ ਕਿਉਂ ਨਹੀਂ ਪਿਆ ਇਹ ਬਾਕੀ ਦੇ ਸਾਰੇ ਜਾਨਵਰ ਕਹਿਣ ਲੱਗੇ ਹਜ਼ਰਤ ਜੀ ਉਹ ਕੋਈ ਨਹੀਂ ਤੁਸਾਂ ਵਜ਼ੀਰ ਹੀ ਆਪਣਾ ਉਹਨੂੰ ਬਣਾਇਆ ਉਹਨੂੰ ਤੇ ਵਜ਼ਾਰਤਾਂ ਕਰਨ ਦਾ ਪਤਾ ਹੀ ਕੋਈ ਨਹੀਂ ਇਹਨਾਂ ਜਾਨਵਰਾਂ ਸ਼ਿਕਾਇਤਾਂ ਲਾਈਆਂ ਜਿਵੇਂ ਸਕੂਲ ਦੇ ਮਸਜਿਦ ਦੇ ਬੱਚੇ ਨਾ ਹੋਣ ਤੇ ਇੱਕ ਫਸ ਜਾਵੇ ਸਹੀ ਫਿਰ 50 ਬੱਚਿਆਂ ਦੀ ਸ਼ਿਕਾਇਤ ਲਾਉਣ ਨੂੰ ਖੜਾ ਹੋਵੇਗਾ ਉਸਤਾਦ ਜੀ ਨੇ ਸਾਨੂੰ ਇਹੀ ਆਖਿਆ ਇਹਨੇ ਇਹੀ ਆਖਿਆ ਤੇ ਉਹ ਵੀ ਤੇ ਸੁਲੇਮਾਨ ਦੇ ਸ਼ਗਿਰਦ ਦੇ ਵਜ਼ੀਰ ਸਨ ਆਂਦੇ ਨੇ ਹਜ਼ਰਤ ਜੀ ਇਹਨੂੰ ਕਾਹਦਾ ਪਤਾ ਵਜ਼ਾਰਤ ਕਰਨ ਦਾ ਜਿਹਨੂੰ ਤੁਸਾਂ ਵਜ਼ੀਰ ਬਣਾ ਛੱਡਿਆ ਇਹ ਵਜ਼ੀਰ ਨਾ ਬਣਾਓ ਸੁਲੇਮਾਨ ਨੂੰ ਬੜਾ ਗੁੱਸਾ ਆਇਆ ਨਬੀ ਸੁਲੇਮਾਨ ਨੂੰ ਬੜਾ ਹੀ ਗੁੱਸਾ ਲੱਗਾ ਤੇ ਆਂਦੇ ਕੀ ਨੇ ਨਬੀ ਸੁਲੇਮਾਨ ਫਰਮਾਉਂਦੇ ਨੇ ਲਾਓ ਅਰਦੀ ਬੰਨਾ ਹੋ ਅਜ਼ਾਬਨ ਸ਼ਮੀਦਾ ਅਖਰ ਧਿਆਨ ਰੱਖਿਆ ਜੇ ਜਦੋਂ ਹੋਦੋ ਜਾਏਗਾ ਤੇ ਲਾਓ ਅਰਦੀ ਬੰਨਾ ਹੋ ਅਜ਼ਾਬਨ ਸ਼ਮੀਦਾ
ਬੜੀਆਂ ਸਖਤ ਸਜ਼ਾਵਾਂ ਮੈਂ ਦਿਆਂਗਾ ਔਲਾ ਅਸਬਾਹ ਅੱਲਾਹ ਔਲਾ ਯਹਦੀ ਅੰਨੀ ਬਿਸੁਲਤਾਨੀ ਮੁਬੀਨ ਸਜ਼ਾਵਾਂ ਤੇ ਸਖਤ ਸਜ਼ਾਵਾਂ ਦਿਆਂਗਾ ਔਲਾ ਅਸਬਾਹ ਅੱਲਾਹ ਹੋ ਯਾਦ ਮੈਂ ਸਬਾਈ ਕਰ ਦਿਆਂਗਾ ਔਲਾ ਔਲਾ ਯਹਦੀ ਅੰਨੀ ਬਿਸੁਲਤਾਨੀ ਮੁਬੀਨ ਬਹਾਨਾ ਤਲਾਸ਼ ਕਰੇਗਾ ਆਜ ਰਾਤ ਦੀ ਗੈਰ ਹਾਜ਼ਰੀ ਦੀਆਂ ਵਜ੍ਹਾ ਦੱਸੇਗਾ ਇਹ ਗੱਲਾਂ ਹੋ ਹੀ ਰਹੀਆਂ ਨੇ ਅਜੇ ਥੋੜਾ ਜਿਹਾ ਟਾਈਮ ਹੋਇਆ ਏ ਸਮਾਂ ਕਾਸਾ ਲਈ ਰਬਾਈ ਦੇ ਅੱਲਾ ਦਾ ਕੁਰਾਨ ਦਾ ਜੇ ਥੋੜਾ ਜਿਹਾ ਟਾਈਮ ਹੋਇਆ ਥੋੜਾ ਜਿਹਾ ਵਕਤ ਗੁਜ਼ਰਿਆ ਉਧਰੋਂ ਬੋਧੋ ਤੁਰੀ ਵੀ ਆ ਗਏ ਨੇ ਆ ਕੇ ਬੈਠੇ ਨੇ ਤੇ ਬਾਕੀ ਦੇ ਜਾਨਵਰਾਂ ਨੇ ਨਾਲ ਦੇ ਬੇਲੀਆਂ ਤੇ ਦੋਸਤਾਂ ਨੇ ਦੱਸਿਆ ਏ ਕਿ ਜਨਾਬ ਅੱਜ ਆਪਣਾ ਖਿਆਲ ਕਰ ਲੈਣਾ ਸੁਲੇਮਾਨ ਨਬੀ ਨੂੰ ਤੇਰੇ ਤੇ ਬੜਾ ਗੁੱਸਾ ਆਈ ਸੁਲੇਮਾਨ ਤੇਰੇ ਨਾਲ ਬੜੇ ਨਾਰਾਜ਼ ਹੋ ਗਏ ਨੀ ਨਬੀ ਸੁਲੇਮਾਨ ਨੇ ਆਖਿਆ ਲਾ ਅਲਬਹ ਨਾ ਹੋ ਯਾਦ ਮੈਂ ਉਹਨੂੰ ਸਬਾ ਕਰ ਦਿਆਂਗਾ ਲਾਓ ਅਸੀ ਮੰਨਾ ਹੋ ਅਜ਼ਾਬਨ ਸ਼ਦੀਦਾ ਮੈਂ ਉਹਨੂੰ ਬੜੀਆਂ ਸਖਤ ਸਜ਼ਾਵਾਂ ਅੱਜ ਦਿਆਂਗਾ ਯਾ ਫਿਰ ਔਲਾ ਅਸਬਹ ਨਾ ਹੋ ਉਹਨੂੰ ਮੈਂ ਸਬਾ ਕਰ ਦਿਆਂਗਾ ਤੇ ਯਾ ਫਿਰ ਔਲਾ ਯਾਦੀ ਅੰਨੀ ਆਪਣੀ ਗੈਰ ਹਾਜ਼ਰੀ ਦਾ ਬਹਾਨਾ ਤਲਾਸ਼ ਕਰੇਗਾ ਖੁਦ ਨੇ ਸੁਣਿਆ ਤੇ ਆਉਂਦੇ ਨੇ ਅੱਛਾ ਤੀਜਾ ਆਪਸ਼ਨ ਵੀ ਹੈਗਾ ਤੇ ਬਹਾਨਾ ਤਲਾਸ਼ ਕਰਨ ਵਾਲਾ ਵੀ ਆਪਸ਼ਨ ਨਬੀ ਸੁਲੇਮਾਨ ਨੇ ਰੱਖਿਆ ਫਿਰ ਤੇ ਗੱਲ ਹੀ ਕੋਈ ਮਰੀਂਦੇ ਨੀ ਆ ਅਸੀਂ ਫਿਰ ਰੋਲਾ ਹੀ ਕੋਈ ਕੰਮ ਬਣ ਜਾਏਗਾ ਸੁਲੇਮਾਨ ਨਬੀ ਦੇ ਕੋਲ ਹੋਦੋ ਦੁਖਿਆ ਤੇ ਇੰਜ ਕਰਕੇ ਉੱਠ ਕੇ ਨਬੀ ਸੁਲੇਮਾਨ ਦੀ ਹਥੇਲੀ ਤੇ ਜਾ ਬੈਠਾ ਏ ਨਬੀ ਸੁਲੇਮਾਨ ਨੇ ਹੋਦੋ ਨੂੰ ਪਰਾਂ ਤੋਂ ਫੜਿਆ ਤੇ ਫੜ ਕੇ ਇੰਜ ਕਰਕੇ ਚਪੇਟ ਉਨੇ ਰਹੀ ਹੈ ਇੰਜ ਕਰਕੇ ਤਮਾਚਾ ਉਨੇ ਰਿਹਾ ਏ ਤੇ ਸੁਲੇਮਾਨ ਨਬੀ ਨੂੰ ਹੋਦੋ ਕਹਿਣ ਲੱਗਾ ਹਜ਼ਰਤ ਜੀ ਮੈਨੂੰ ਮਸਕੀਨ ਨੂੰ ਨਾ ਮਾਰਿਆ ਜੇ ਮੈਨੂੰ ਗਰੀਬ ਨੂੰ ਨਾ ਮਾਰਿਆ ਜੇ ਹਜ਼ਰਤ ਜੀ ਮੈਂ ਤੁਹਾਨੂੰ ਆਪਣਾ ਉਜ਼ਰ ਦੱਸਣਾ ਵਾ ਮੈਂ ਆਪਣੀ ਵਜ੍ਹਾ ਦੱਸਣਾ ਵਾ ਕੁਰਾਨ ਆਉਂਦਾ ਹੈ ਫਕਾਲ ਅਹਦ ਤੋਂ ਵੀ ਆਲਮ ਤੋਂ ਹਿੰਦ ਵੀ ਵਜੇ ਤੋਂ ਕਮ ਇਨਸਾਬਾਈ ਬਿਨਾ ਪਾਈ ਅਕੀ ਹਜ਼ਰਤ ਜੀ ਮੈਨੂੰ ਮਾਰਿਆ ਜੇ ਨਾ ਮੈਂ ਉਹ ਕੁਝ ਵੇਖ ਕੇ ਆਇਆ ਜਿੰਦਾ ਤੁਹਾਨੂੰ ਪਤਾ ਹੀ ਕੋਈ ਨਹੀਂ ਹਜ਼ਰਤ ਜੀ ਮਾਰਿਆ ਜੇ ਨਾ ਮੈਂ ਸਬਾ ਸ਼ਹਿਰ ਦੀਆਂ ਫੁੱਕੀਆਂ ਖਬਰਾਂ ਤੇ ਸੱਚੀਆਂ ਲੈ ਕੇ ਆਇਆ ਵਾ ਤੇ ਮੈਨੂੰ ਆਖੋ ਕੁਝ ਨਾ ਮੈਂ ਉਹ ਖਬਰਾਂ ਲਿਆਇਆ ਜਿਹਨਾਂ ਦਾ ਤੁਹਾਨੂੰ ਇਲਮ ਹੀ ਨਹੀਂ ਤੁਹਾਨੂੰ ਪਤਾ ਹੀ ਕੋਈ ਨਹੀਂ ਹੁਣ ਇਮਾਨ ਨਾਲ ਦੱਸਿਆ ਜੇ ਉਦੋਂ ਤਾਂ ਕੀਤਾ ਕੀ ਇਹ ਨਬੀ ਗੈਬ ਜਾਣਦਾ ਬੋਲੋ ਯਾਰ ਕੀ ਹੋਇਆ ਨਬੀ ਗੈਬ ਜਾਣਦਾ ਉਦੋਂ ਤਾਂ ਕੀਤਾ ਕੁਰਾਨ ਪੜ੍ਹ 16 ਨੰਬਰ ਤੇ ਆਇਤ ਨੰਬਰ 22 ਏ ਕੁਰਾਨ ਆਂਦਾ ਉਦੋਂ ਕਹਿੰਦਾ ਹਜ਼ਰਤ ਜੀ ਤੁਹਾਨੂੰ ਨਹੀਂ ਪਤਾ ਹਾਲਾਂਕਿ ਸੁਲੇਮਾਨ ਦੀ ਬਾਦਸ਼ਾਹੀ ਲੈਂਦੇ ਤੋਂ ਚੜ੍ਹਦੇ ਤੱਕ ਇੰਨੀ ਵੱਡੀ ਬਾਦਸ਼ਾਹੀ ਤੇ ਜਾਨਵਰਾਂ ਤੇ ਵੀ ਹਕੂਮਤ ਹਰ ਸ਼ਹਿਰ ਤੇ ਹਕੂਮਤ ਸੁਲੇਮਾਨ ਦੀ ਤੇ ਉਦੋਂ ਤੋਂ ਫਿਰ ਵੀ ਆਉਂਦਾ ਹੈ ਹਜ਼ਰਤ ਜੀ ਤੁਹਾਨੂੰ ਨਹੀਂ ਪਤਾ ਜਿਹੜਾ ਕੁਝ ਮੈਂ ਵੇਖ ਕੇ ਆਇਆ ਅੱਜ ਸਾਡੇ ਕੋਲ ਤੇ ਸਾਰੇ ਹੀ ਗੈਬ ਜਾਣਦੇ ਨੇ ਨਾਰਾਜ਼ ਨਾ ਹੋ ਜਾਇਆ ਜੇ ਹੱਕ ਬਿਆਨ ਕਰਨਾ ਮੈਂ ਜ਼ਿੰਮੇਵਾਰੀ ਸਮਝਦਾ ਵਾਂ ਅੱਜ ਸਾਡੇ ਕੋਲ ਤੇ ਬਾਬੇ ਵੀ ਗੈਬ ਜਾਣਦੇ ਨੇ ਪੀਰ ਵੀ ਗੈਬ ਜਾਣਦੇ ਨੇ ਵਲੀ ਵੀ ਗੈਬ ਜਾਣਦੇ ਨੇ ਓਏ ਬਾਬੇ ਵਲੀ ਤੇ ਦੂਰ ਦੀ ਗੱਲ ਏ ਵਲੀਆਂ ਦੀਆਂ ਬਿੱਲੀਆਂ ਵੀ ਗੈਬ ਜਾਣਦੀਆਂ ਨੇ ਆ ਵੇਖਣਾ ਮੌਲਾਨਾ ਮਨਜ਼ੂਰ ਹਾਫਿਜ਼ਹੁਲਲਾਹ ਤਾਲਾ ਸ਼ੇਰੇ ਪੰਜਾਬ ਵਿੱਚ ਗੱਲ ਸੁਣਾਇਆ ਕਰਦੇ ਨੇ ਆਂਦੇ ਨੇ ਕਿ ਪੀਰ ਗਿਆ ਚਲਾ ਮਰੀਦਾਂ ਤੇ ਤੇ ਸ਼ੇਰੇ ਪੰਜਾਬ ਦਾ ਅੰਦਾਜ਼ ਵੀ ਆਪਣਾ ਹੀ ਹੈ ਅੱਲਾ ਉਹਨਾਂ ਦੀਆਂ ਹਿਫਾਜ਼ਤਾਂ ਫਰਮਾਏ ਆਂਦੇ ਨੇ ਕਿ ਪੀਰ ਇੱਕ ਗਿਆ ਚਲਾ ਮਰੀਦਾਂ ਤੇ ਅੱਗੋਂ ਜਿਹੜੀ ਮਰੀਦਨੀ ਸੀ ਉਹ ਭਾਬੀਆਂ ਕੋਲ ਬਹਿੰਦੀ ਸੀ ਤੇ ਅੱਲਾ ਦੀ ਕਸਮੇ ਜਿਹੜਾ ਭਾਬੀਆਂ ਕੋਲ ਬਹਿਣ ਉੱਠਣ ਲੱਗ ਪਵੇ ਨਾ ਲੁਟੇਰਿਆਂ ਕੋਲੋਂ ਲੁਟੀਂਦਾ ਪੱਕੀ ਗੱਲ ਜੇ ਇਹਨਾਂ ਦੇ ਕਬਜ਼ੇ ਚੋਂ ਨਹੀਂ ਆਉਂਦਾ ਤੇ ਮਰੀਦ ਨੀ ਵੇਖਿਆ ਪੀਰ ਉਹਦੀ ਆਏ ਨੇ ਤੇ ਸਿਰ ਚ ਘਟਾ ਪਿਆ ਦਾੜੀ ਚ ਵੀ ਘਟਾ ਪਿਆ ਆਂਦੀ ਇਹ ਪੀਰ ਜੀ ਕਿਵੇਂ ਦਾੜੀ ਤੇ ਸਿਰ ਚ ਘਟਾ ਪਿਆ ਖੈਰ ਤੇ ਹੈਗੀ
ਆਂਦਾ ਮਰੀਦਰੀ ਕੀ ਦੱਸਾਂ ਤੈਨੂੰ, ਇੱਥੋਂ ਬੜੀ ਦੂਰ ਕਿੰਨੇ ਮੀਲ ਦੂਰ ਮੈਂ ਇੱਥੇ ਆਇਆ ਤੇ ਕਿੰਨੇ ਮੀਲ ਦੂਰ ਮੈਂ ਵੇਖਿਆ ਮੇਰੇ ਇੱਕ ਮਰੀਦ ਦਾ ਬੇੜਾ ਫਸ ਗਿਆ ਤੇ ਉਹਨੂੰ ਮੈਂ ਕੱਢਣ ਵਾਸਤੇ ਗਿਆ ਤੇ ਸਿਰ 'ਚ ਘੱਟਾ ਪੈ ਗਿਆ। ਮਰੀਦਰੀ ਆਖਿਆ, ਪੀਰ ਤੇ ਬੜਾ ਪਹੁੰਚਿਆ, ਇੱਥੋਂ ਕਈਆਂ ਮੀਲਾਂ ਤੇ ਉਹਨੂੰ ਬੇੜਾ ਫਸਿਆ ਦਿਸ ਗਿਆ। ਆਹਦੀ ਹਲਾ ਛਾ ਲਾ ਲੈਣੀ ਸਾਹ ਤੇਰਾ ਲਾ। ਮਰੀਦਨੀ ਨੇ ਪਕਾਈਆਂ ਸੇਵੀਆਂ ਉਬਾਲ ਕੇ ਜਿਨ੍ਹਾਂ ਦੇ ਉੱਤੇ ਚੀਨੀ ਪਾ ਕੇ ਖਾਈ ਦੀ, ਤੇ ਮਰੀਦਨੀ ਨੇ ਥਾਲੀ 'ਚ ਸੇਵੀਆਂ ਸਜਾਈਆਂ, ਥੱਲੇ ਚੀਨੀ ਪਾਈ ਤੇ ਉੱਤੇ ਸੇਵੀਆਂ ਚਲਾਈਆਂ। ਪੀਰ ਸਾਹਿਬ ਰੰਗ ਅੱਗੇ ਲਿਆ ਕੇ ਰੱਖੀਆਂ, ਗੁੱਸਾ ਨਾ ਕਰਿਆ ਜੀ, ਲਿਆ ਕੇ ਅੱਗੇ ਰੱਖੀਆਂ। ਹੁਣ ਪੀਰ ਸਾਹਿਬ ਦੀ ਇੱਕ ਨਜ਼ਰ ਮਰੀਦਨੀ ਵੱਲੇ, ਦੂਜੀ ਨਜ਼ਰ ਥਾਲੀ ਵੱਲੇ। ਮਰੀਦਨੀ ਆਂਹਦੀ, ਪੀਰ ਜੀ ਖਾਂਦੇ ਨਹੀਂ ਜੇ? ਪੀਰ ਆਂਹਦਾ, ਖਾਣਾ ਖਰਾਬ ਤੇਰਾ, ਮੈਨੂੰ ਆਣੀ ਖਾਂਦੇ ਨਹੀਂ ਜੇ, ਚੀਨੀ ਤਾਂ ਤੂੰ ਪਾਈ ਕੋ ਨਹੀਂ। ਮਰੀਦਨੀ ਆਖਿਆ, ਪੀਰ ਜੀ ਵੇਖ ਲਿਆ ਜਿਹੜਾ ਕਰੋੜਾਂ ਮੀਲ ਦੂਰ ਬੇੜਾ ਵੀ ਵੇਖਿਆ ਜੀ, ਉਹ ਬੇੜਾ ਇੰਨੇ ਸਵਾ ਮੀਲ ਦੂਰ ਵੇਖ ਲਿਆ, ਚੀਨੀ ਸੇਵੀਆਂ ਦੇ ਥੱਲੇ ਚੀਨੀ ਨਹੀਂ ਦਿਸੀ ਤੁਹਾਨੂੰ? ਜਿਹੜੇ ਸੇਵੀਆਂ ਥੱਲੇ ਚੀਨੀ ਨਹੀਂ ਵੇਂਦੇ, ਉਹ ਸਵਾ ਮੀਲ ਦੂਰ ਬੇੜਾ ਵੇਖ ਲੈਂਦੇ ਨੇ, ਸਿਰਫ ਉਹਨਾਂ ਦੀ ਦਿਸਦੇ ਨੇ ਜਿਹੜੇ ਉਹਨਾਂ ਦੇ। ਆ ਸੁਣ, ਸੁਲੇਮਾਨ ਨਬੀ ਨੂੰ ਖੁਦ ਖੁਦ ਕੀ ਆਂਦਾ ਏ, ਵਾਹ ਕੁਰਾਨ ਦਾ ਇੱਥੇ ਸੁਣ ਕੇ ਜਾਵਾ। ਫਕਾਲ ਅਹਤ ਬਿਮਾਲਮ ਤੋਹਿਰ ਦੁਨੀਏ ਵਜੇ ਤੋ ਕਮਨ ਸਬਾਇਮ ਬਿਨਾ ਵਾਲੀ ਯਕੀ। ਕੁਰਾਨ ਨੇ ਮੋਦੀ ਪਰੋ ਛੱਡੇ ਨੇ, ਨਬੀ ਖੁਦ ਖੁਦ ਨਬੀ ਸੁਲੇਮਾਨ ਨੂੰ ਖੁਦ ਖੁਦ ਕਹਿਣ ਲੱਗਾ। ਹਜ਼ਰਤ ਜੀ ਮੈਂ ਉੱਥੇ ਗਿਆ ਸਾਂ ਜਿੱਥੋਂ ਦਾ ਤੁਹਾਨੂੰ ਪਤਾ ਹੀ ਕੋਈ ਨਹੀਂ, ਤੁਹਾਨੂੰ ਇਲਮ ਨਹੀਂ ਕੋਈ ਨਹੀਂ। ਝੂਠ ਨਹੀਂ ਜੇ ਮਾਰਦਾ, ਸੱਚੀਆਂ ਖਬਰਾਂ ਲੈ ਕੇ ਆਇਆ ਵਾ, ਵੱਡੀਆਂ ਖਬਰਾਂ ਲੈ ਕੇ ਆਇਆ ਵਾ। ਨਬੀ ਸੁਲੇਮਾਨ ਆਂਦੇ ਨੇ, ਦੱਸ ਨਾ ਫਿਰ ਕੀ ਵੇਖ ਕੇ ਆਇਆ ਏ, ਉੱਥੇ ਕੀ ਕੀ ਚੀਜ਼ਾਂ ਤੂੰ ਤੱਕੀਆਂ ਨੇ, ਕੀ ਵੇਖ ਕੇ ਆਇਆ ਏ, ਇਹ ਤੂੰ ਯੂ ਸਵਾਲ ਕੇ ਆਏ? ਤੇ ਉਹਨਾਂ ਕਹਿਣ ਲੱਗਾ, ਬਦਲ ਜੀ ਉਹਨਾਂ ਦੀਆਂ ਦੋ ਗੱਲਾਂ ਮੈਨੂੰ ਚੰਗੀਆਂ ਨਹੀਂ ਜੇ ਲੱਗੀਆਂ, ਉਹਨਾਂ ਵਿੱਚ ਦੋ ਐਸੀਆਂ ਗੱਲਾਂ ਨੇ ਜਿਹੜੀਆਂ ਮੈਨੂੰ ਤੇ ਕਈ ਵਾਰਾਂ ਨਹੀਂ ਖਾਂਦੀਆਂ। ਆ ਖੁਦ ਹੰਦਾ ਕੀਤਾ ਵੇਖਣਾ, ਸਰੀ ਵਾਲਾ ਜਾਨਵਰ ਇੱਕ ਛਟਾਕੀ ਦੇ ਵੀ ਸਰੀ ਹੁਦ ਹੁੰਦੀ ਨਹੀਂ ਆਉਣੀ। ਅੱਜ 100 ਕਿਲੋਆਂ ਦੇ ਸਿਰ ਵਾਲਾ, 2-4 ਕਿਲੋ ਦੇ ਸਿਰ ਵਾਲਾ ਉੱਥੇ ਦਰ ਦਰ ਤੇ ਡਿੱਗਦਾ ਪਿਆ, ਉੱਥੇ ਦਰ ਦਰ ਤੇ ਧੱਕੇ ਖਾਂਦਾ ਪਿਆ, ਫਿਰ ਨਿੱਕੀ ਜੀ ਸਰੀ ਵਾਲਾ ਕੀ ਆਉਂਦਾ ਏ? ਪਤਾ ਕੀ ਉਹਨਾਂ ਦੀਆਂ ਦੋ ਗੱਲਾਂ ਤੇਰੇ ਨੂੰ ਵਾਰਾ ਹੀ ਨਹੀਂ ਖਾਂਦੀਆਂ, ਉਹਨਾਂ ਚੋਂ ਇੱਕ ਗੱਲ ਕਿਹੜੀ ਏ? ਇੰਨੀ ਵਜਬ ਤੋਰਾ ਪਹਿਲੀ ਗੱਲ ਵੇ, ਉਹਨਾਂ ਇੱਕ ਬੀਬੀ ਨੂੰ ਆਪਣਾ ਹੁਕਮਰਾਨ ਬਣਾਇਆ ਹੋਇਆ, ਉਹਨਾਂ ਇੱਕ ਔਰਤ ਨੂੰ ਆਪਣਾ ਹੁਕਮਰਾਨ ਬਣਾਇਆ ਹੋਇਆ, ਤੇ ਉਸ ਔਰਤ ਦਾ ਜਿਹੜਾ ਤਖਤ ਬੜਾ ਅਜ਼ੀਮੋ ਸ਼ਾਨ ਤਖਤ ਹੈ, ਜਿਹਦੇ ਤੇ ਉਹ ਬੈਠੀ ਹੋਈ ਹੈ, ਬੜੇ ਕੜੀਅਰ ਜਵਾਨ ਉਹਦੇ ਸੱਜੇ ਖੱਬੇ ਬੈਠੇ ਨੇ, ਉੱਚੇ ਤੇ ਲੰਮੇ ਤੇ ਗੋਰੇ ਰੰਗ ਵਾਲੇ, ਉਹ ਤਖਤ ਦੇ ਥੱਲੇ ਕੋਈ ਸੱਜੇ ਕੋਈ ਖੱਬੇ ਉਹ ਸਾਹਮਣੇ ਬੈਠਾ ਹੋਇਆ, ਪਰ ਬੀਬੀ ਤਖਤ ਦੇ ਉੱਤੇ ਚੜ ਕੇ ਬੈਠੀ ਹੈ। ਹਜ਼ਰਤ ਜੀ ਉਹਨਾਂ ਦੀ ਹੁਕਮਰਾਨ ਬੀਬੀ ਏ, ਮੈਨੂੰ ਇਹ ਗੱਲ ਵਾਰਾ ਨਹੀਂ ਖਾਂਦੀ ਏ। ਸੁਲੇਮਾਨ ਨਬੀ ਆਂਦੇ ਨੇ, ਦੂਜੀ ਗੱਲ ਕਿਹੜੀ ਏ? ਦੂਜੀ ਕੰਮ ਕਿਹੜਾ ਵੇਖ ਕੇ ਆਇਆ? ਇਹਦਾ ਮਜਦ ਤੁਹਾਰਾ ਬਤੂਹਾ ਅਸਕਨੋ ਨਲੀ ਸ਼ਮਸੀ ਮਿੰਦੋ ਲਿੰਦਾ। ਵਾਹਤ ਤੇਰੇ ਕੀਤੇ ਤੋਂ ਕੁਰਬਾਨ ਜਾਵਾ। ਆਂਦਾ ਕੀ ਏ? ਕੁਰਾਨ ਨੇ ਮੋਤੀ ਪਰੋਏ ਨੇ, ਕੁਰਾਨ ਆਂਦਾ ਤੇ ਹੁਦ ਹੁਦ ਕਹਿਣ ਲੱਗਾ, ਮਜਦ ਤੁਹਾਰਾ ਬਤੂਹਾ ਛੱਡ ਕੇ ਤੇ ਸੂਰਜ ਨੂੰ ਸਜਦੇ ਕਰਦੇ ਨੇ, ਉਹ ਅੱਲਾ ਨੂੰ ਛੱਡ ਕੇ ਇੱਕ ਸੂਰਜ ਦੀਆਂ ਇਬਾਦਤਾਂ ਕਰਦੇ ਨੇ, ਸੂਰਜ ਅੱਗੇ ਸਜਦੇ ਕਰਦੇ ਨੇ। ਹਜ਼ਰਤ ਜੀ ਮੈਨੂੰ ਇਹ ਗੱਲ ਚੰਗੀ ਨਹੀਂ ਜੇ ਲੱਗੀ ਹੈ। ਅੱਲਾ ਵਜਦ ਤੁਹਾਰਾ ਸਭੀ ਨੇ ਪਵੋ ਮਿਲਾ।
ਕਰਦੇ ਨੇ, ਉਹਨਾਂ ਨੂੰ ਸ਼ੈਤਾਨ ਨੇ ਘੇਰਿਆ ਹੋਇਆ ਏ, ਜਕੜਿਆ ਹੋਇਆ ਏ, ਉਹ ਸ਼ੈਤਾਨ ਮਗਰ ਹੀ ਲੱਗੇ ਹੋਏ ਨੇ। ਉਹ ਅੱਲਾ ਦੀਆਂ ਇਬਾਦਤਾਂ ਨਹੀਂ ਕਰਦੇ, ਉਹ ਤੇ ਸੂਰਜ ਦੀਆਂ ਇਬਾਦਤਾਂ ਕੀਤੀ ਜਾ ਰਹੇ ਨੇ। ਤੈਨੂੰ ਸੁਲੇਮਾਨ ਆਪਣੇ ਭਗਵਾਨ ਫਿਰ ਦੱਸਣਾ, ਉਹਨਾਂ ਨੂੰ ਕਿਹਦੀ ਇਬਾਦਤ ਕਰਨੀ ਚਾਹੀਦੀ ਏ, ਉਹਨਾਂ ਨੂੰ ਕਿਹਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਏ। ਤੇ ਹੁਣ ਉਹ ਜਾਣਦਾ ਏ ਅੱਲਾ ਯਸਜੂ ਲਿਲਾ, ਅੱਲਾ ਯਸਜੂ ਲਿਲਾ। ਮੇਰਾ ਦਿਲ ਕਰਦਾ ਕੁਰਾਨ ਦੀ ਐਤ ਤੁਹਾਡੇ ਮੱਥਿਆਂ ਤੇ ਪੱਟੀ ਬਣਾ ਕੇ ਲਿਖ ਦੇਵਾਂ, ਅੱਲਾ ਯਸਜੂ ਲਿਲਾ, ਅੱਲਾ ਯਸਜੂ ਲਿਲਾ। ਅੱਲਜ਼ੀ ਯੁਖਰਿਜੁਲ ਖਬਾ ਸਮਾਵਾਤਿ ਵਲ ਅਰਜ਼ ਯਅਲਮੁ ਮਾ ਤੁਖੂਨਾ ਵਮਾ ਤੁਗਲੀਨੂਨਾ। ਹਜ਼ਰਤ ਜੀ, ਉਹਨਾਂ ਨੂੰ ਅੱਲਾ ਅੱਗੇ ਸਜਦਾ ਕਰਨਾ ਚਾਹੀਦਾ ਏ, ਉਹਨਾਂ ਨੂੰ ਅੱਲਾ ਦੇ ਅੱਗੇ ਸਜਦਾ ਕਰਨਾ ਚਾਹੀਦਾ ਏ। ਹਜ਼ਰਤ ਜੀ, ਉਹ ਭਲਾ ਕਿਉਂ? ਅੱਲਾ ਤੋਂ ਇਲਾਵਾ ਕੋਈ ਨਫ਼ੇ ਨੁਕਸਾਨ ਦਾ ਮਾਲਿਕ ਨਹੀਂ, ਅੱਲਾ ਤੋਂ ਇਲਾਵਾ ਕੋਈ ਕੁਝ ਕਰਨ ਵਾਲਾ ਨਹੀਂ। ਉਹਨਾਂ ਨੂੰ ਅੱਲਾ ਦੀਆਂ ਇਬਾਦਤਾਂ ਕਰਨੀਆਂ ਚਾਹੀਦੀਆਂ ਨੇ। ਫਿਰ ਮੈਂ ਕਿਉਂ ਨਾ ਕਹਿ ਦਵਾਂ, ਅੱਲਾ ਬਾਜੋ ਕੋਈ ਨਹੀਂ ਮਾਰ ਸਕਦਾ, ਅੱਲਾ ਬਾਜੋ ਕੋਈ ਨਹੀਂ ਮਾਰ ਸਕਦਾ, ਕੋਈ ਟੁੱਬੇ ਫੇਰੇ ਨਹੀਂ ਪਾਰ ਸਕਦਾ, ਅੱਲਾ ਬਾਜੋ ਕੋਈ ਨਹੀਂ ਮਾਰ ਸਕਦਾ, ਕੋਈ ਵਿਗੜੇ ਕੰਮ ਨਹੀਂ ਸਵਾਰ ਸਕਦਾ। ਛੱਡਦੇ ਤੂੰ ਬੰਦਿਆ ਇਹ ਝੂਠ ਬੋਲਨੇ, ਸਾਰੇ ਪਿਆਰ ਮੇਰੇ ਅੱਲਾ ਬੋਲਨੇ। ਧੀਆਂ ਦੇਵੇ ਪੁੱਤ ਦੇਵੇ ਉਸ ਦੀ ਰਜ਼ਾ, ਧੀਆਂ ਦੇਵੇ ਪੁੱਤ ਦੇਵੇ ਉਸ ਦੀ ਰਜ਼ਾ, ਕੁਝ ਵੀ ਨਾ ਦੇਵੇ ਉਹਨੂੰ ਕੌਣ ਪੁੱਛੇਗਾ। ਛੱਡ ਦੇ ਤੂੰ ਬੰਦਿਆ ਸ਼ਿਰਕ ਵਾਲੇ ਬੋਲ ਬੋਲਨੇ, ਸਾਰੇ ਇਖਤਿਆਰ ਮੇਰੇ ਅੱਲਾ ਕੋਲਨੇ। ਕਿਵੇਂ ਤਾਰਿਆਂ ਦੇ ਅੱਲਾ ਨੇ ਨਗੀਨੇ ਜੜੇ ਨੇ, ਕਿਵੇਂ ਤਾਰਿਆਂ ਦੇ ਅੱਲਾ ਨੇ ਨਗੀਨੇ ਜੜੇ ਨੇ, ਵੇਦ ਤੇ ਸਹੀ ਕਿਵੇਂ ਆਸਮਾਨ ਖੜੇ ਨੇ। ਥੰਮਾ ਥੁੰਮਾ ਨਾ ਕੋਈ ਦਿੱਤਾ ਥੱਲੇ, ਥੰਮਾ ਥੁੰਮਾ ਨਾ ਕੋਈ ਦਿੱਤਾ ਥੱਲੇ ਬੋਲਨੇ, ਸਾਰੇ ਇਖਤਿਆਰ ਮੇਰੇ ਅੱਲਾ ਕੋਲਨੇ। ਪਰ ਪਾਣੀ ਉੱਤੇ ਜ਼ਮੀਨ ਨੂੰ ਖਲਾਰ ਛੱਡਿਆ, ਪਰ ਪਾਣੀ ਉੱਤੇ ਜ਼ਮੀਨ ਨੂੰ ਖਲਾਰ ਛੱਡਿਆ, ਬੱਦਲਾਂ ਚੋਂ ਪਾਣੀ ਦਾ ਫੁਵਾਰਾ ਕੱਢਿਆ, ਸਮੁੰਦਰਾਂ ਚੋਂ ਮੋਤੀ ਕੱਢੇ ਰੋੜ ਰੋੜਨੇ, ਸਾਰੇ ਇਖਤਿਆਰ ਮੇਰੇ ਅੱਲਾ ਕੋਲਨੇ। ਚਿੜੀ ਦੇ ਮਮੁੱਲ ਵੀ ਸ਼ੰਗਾਰੇ ਰੱਬ ਨੇ, ਚਿੜੀ ਦੇ ਮਮੁੱਲ ਵੀ ਸ਼ੰਗਾਰੇ ਰੱਬ ਨੇ, ਮੋੜ ਉੱਤੇ ਕਿਵੇਂ ਰੰਗ ਚੜ ਰੱਬ ਨੇ। ਚਿੜੀ ਦੇ ਮਮੁੱਲ ਵੀ ਸ਼ੰਗਾਰੇ ਰੱਬ ਨੇ, ਆ ਮੋੜ ਉੱਤੇ ਰੰਗ ਕਿਵੇਂ ਚੜ ਰੱਬ ਨੇ। ਓਏ ਕੋਇਲ ਸੋਹਣੇ ਕੋਇਲ ਬੋਲੇ ਮਿੱਠੇ ਮਿੱਠੇ ਬੋਲਨੇ, ਸਾਰੇ ਇਖਤਿਆਰ ਮੇਰੇ ਅੱਲਾ ਕੋਲਨੇ। ਪਰ ਬੱਚਾ ਅੱਡੀ ਰਗੜੇ ਫਵਾੜਾ ਕੱਢਿਆ, ਪਰ ਬੱਚਾ ਅੱਡੀ ਰਗੜੇ ਫਵਾੜਾ ਕੱਢਿਆ, ਛੋਈ ਥੱਲੋਂ ਇਸਮਾਈਲ ਪਿਆਰਾ ਕੱਢਿਆ, ਔਰ ਬੱਚਾ ਅੱਡੀ ਰਗੜੇ ਇਸਮਾਈਲ ਨਬੀ ਜਦੋਂ ਅੱਡੀ ਰਗੜੀ ਤੇ ਜ਼ਮਜ਼ਮ ਦਾ ਖੂਹਾਂ ਨਿਕਲਿਆ, ਔਰ ਬੱਚਾ ਅੱਡੀ ਰਗੜੇ ਫਵਾਰਾ ਕੱਢਿਆ, ਉਹ ਛੁਰੀ ਥੱਲੋਂ ਇਸਮਾਈਲ ਪਿਆਰਾ ਕੱਢਿਆ। ਅੱਲਾ ਦੇ ਰੱਬ ਦੇ ਕੰਮ ਬੜੇ ਅਨਮੋਲ ਨੇ, ਸਾਰੇ ਇਖਤਿਆਰ ਮੇਰੇ ਅੱਲਾ ਕੋਲ ਨੇ। ਅੱਲਾ
अगे झुकना चाहिए, उन्होंने अल्लाह की इबादत करनी चाहिए ने, अल्लाह के सजदा करना चाहिए। नबी सुलेमान को बोलते कह रहा है अल्लाह ला इलाहा अल्लाह ला इलाहा इल्ला हुवा रब्बुल अर्शिल अज़ीम। अल्लाह ओ जिंदा इला जिंदे तो बगैर इला कोई नहीं, अल्लाह ओ जिंदा सांझी कोई नहीं, ओदे तो इलावा इबादत दे बगैर कोई नहीं। अल्लाह दे नबी नु फौरन गई जा रहा है अल्लाह ला इलाहा इल्ला हुवा रब्बुल अर्शिल अज़ीम। तर्जमा करी जावा तेरे अगे भी दुआ कर लावा अल्लाह तेन तेरे रब होने का वास्ता ही, अल्लाह तेन तेरे रहमान होने का वास्ता ही। कुरान पढ़ नहीं मिठा जे इना ते शायद ड्रम भी मिठा नहीं, मेरे यजदानी क्या कर दे इना ते जहाज से चढ़न का मजा नहीं जिन्ना कुरान पढ़न का मजा है। नबी सुलेमान ने जो सारिया गल्लां खुद खुद ने दसियां ने ते नबी सुलेमान कहन लगे काला सला अंदरो आ आसा सा दरगा आऊं तुम तवी नर ले काजी भी कर लेनी आ, मैं जल्दी पता कर लवांगा कि तू झूठ से नहीं बे बोलना है, मैं छेती वेख लवांगा कि तू एवें आके झूठियां खबरां ते नहीं देंदा पिया है। ओवें जल्दी नाल सियाई दुआ मंगवाईए, एक चिट्ठी लिखवा दीती है, एक चिट्ठी लिखवा के ते हुदहुद नूं कह दिता है ओए हुदहुद आ चिट्ठी लै जा, जाके ओह जिहड़ी मलका बलकीस है ओनू चिट्ठी दे दी, ओनू चिट्ठी जदों सुतनीए ओदी झोली अंदर ते परा बह के वेंदा रवी ओ जवाब फिर की दिंदी है ए भी अपने कोल नहीं करदा। लोग अल्लाह दा कुरान बोल रहा है, अल्लाह दा कुरान शहादत दे रहा है, इक हक इक हक दी किताब हाजा फरूकी इलैहिम सुम्म तवल्ला अन्हुम फन्दुर माला फरमान मिलता है सानू दूजिया गलों पर आदि ही कोई नहीं। नबी सुलेमान की आते हैं हुदहुद आ चिट्ठी चुक लै, चिट्ठी चुंज अंदर पा लै, गले अंदर पा लै, आ चिट्ठी लै जा ते जाके मलका बलकीस नू दे दे ते वेख के परा बह के वेंदा रवी आंदी की ये जवाब लैके आना है। इन हुदहुद री उड़े ने जिहड़ा किन्निया मीलों का पन दे किन्नी देर का पन दे थोड़े जिहा वक्त अंदर हुदहुद बलकीस अदाली को मुशहरे सभा अंदर पहुँच के आए है। मुल्के सभा अंदर पहुँच के एक रोशनदान या विंडो वगैरह लगी है ओदे विचों अंदर दाखल हो गया है। बलकीस अदाली बैठी है, एदे सज्जे खब्बे दे वजीर बैठे ने, एदे सज्जे खब्बे एदे जियाले बैठे ने। जियाले जानदे जियाले उहनूं आंदे जे इमरान खान साहब रा इलेक्शन लड़िया उधर लाहौर वाली साहब ने, एक बंदा इधर फतियाने वाले गल पैंदा फिरदा बंदे आंदे मिसाल दे रहे मैं किसी नूं तंग नहीं करदा पिया। नवाज शरीफ रा इलेक्शन लड़िया उधर सीटां लईयां उहना उधर, इत्थे जे एक बंदा गल पै के सिर पाड़दा फिरे कतल करदा फिरे इहनूं आंदा जे जियाला। डुबे उहनां दे इश्क अंदर मुहब्बत अंदर फायदा उहनां नूं लड़ाइयां साडे घर च। आ पिछले दिनों ना इलेक्शन के दिन एक मौलवी कारी आसफ इलाही जहीर साहब शाम को उन्होंने कोई बाड़ा माड़ा जहाँ इलेक्शन के बारे गल की जमात ने आख्या मौलवी तू साडी पार्टी की मुखालफत की मसीतों जवाब हो या छुट्टी कर तू इन आ जे जाले
ਇਹ ਬਲਕੀਸ ਆਜ਼ਾਦੀ ਦੇ ਜਿਆਦੇ ਸਾਹਮਣੇ ਬੈਠੇ ਆਸੇ ਪਾਸੇ ਸਹਿਰਾਂ ਦੇ ਤੇ ਇਹ ਹੁਦ ਹੁਦ ਨਹੀਂ ਇੰਜ ਕਰਕੇ ਉੱਡਿਆ ਫਿਰਦਾ ਇੰਜ ਕਰਕੇ ਪਰ ਮਾਰਦਾ ਪਿਆ ਜਦੋਂ ਇਹ ਬਲਕੀਸ ਨੇ ਤਾਂ ਵੇਖਿਆ ਉੱਤੇ ਕੀ ਆਇਆ ਹੈ ਇਹਨੇ ਜਦੋਂ ਵੇਖਿਆ ਤੇ ਹੁਦਰਾਂ ਨੇ ਚਿੱਠੀ ਸੁੱਟ ਦਿੱਤੀ ਹੈ ਜਦੋਂ ਚਿੱਠੀ ਬਲਕੀਸ ਦੀ ਝੋਲੀ ਅੰਦਰ ਆਈ ਹੈ ਉੱਤੇ ਸੁਲੇਮਾਨ ਦੀ ਮੋਹਰ ਲੱਗੀ ਹੈ ਸੁਲੇਮਾਨ ਬਿਨ ਦਾਊਦ ਅਲੈਹਿਸ ਸਲਾਮ ਸੁਲੇਮਾਨ ਦਾਊਦ ਦਾ ਪੁੱਤਰ ਨਬੀ ਹੈ ਇਹ ਮੋਹਰ ਵੀ ਉੱਤੇ ਲੱਗੀ ਹੈ ਹੁਦਰਾਂ ਉਹਨਾਂ ਨੇ ਸੁਣੀ ਹੈ ਪਰ ਦੀਵਾਰ ਤੇ ਬਹਿ ਕੇ ਉਹਨੂੰ ਵੇਖਦਾ ਬਣਦਾ ਕੀ ਹੈ ਇਸ ਔਰਤ ਨੇ ਜਦੋਂ ਚਿੱਠੀ ਵੇਖੀ ਹੈ ਇਹਦੇ ਤੇ ਰੋਹ ਵੀ ਬੜਾ ਪੈ ਗਿਆ ਤੇ ਰੋਹ ਨੀ ਬੜੀ ਹੋ ਗਈ ਹੈ ਕਿ ਮੋਹਰ ਸੁਲੇਮਾਨ ਨਬੀ ਦੀ ਲੱਗੀ ਹੈ ਤੇ ਚਿੱਠੀਆਂ ਜਾਨਵਰ ਲਿਆ ਰਹੇ ਨੇ ਜਾਨਵਰ ਚਿੱਠੀਆਂ ਲੈ ਕੇ ਆਇਆ ਹੈ ਇਹ ਤੇ ਰੋਹ ਵੀ ਇੰਨਾ ਪੈ ਗਿਆ ਛੇਤੀ ਨਾਲ ਬੋਲੀਏ ਤੇ ਆਂਦੀ ਕੀ ਹੈ ਆਪਣੀ ਕੌਮ ਵਾਲਿਆਂ ਨੂੰ ਆਂਦੀ ਕੀ ਹੈ ਉਹਨਾਂ ਕੌਮ ਦੇ ਲੋਕਾਂ ਨੂੰ Allah ta'ala ya
امام الانبیاء خطیب الانبیاء رحمت الاسلام جناب محمد رسول اللہ صلی اللہ علیہ وآلہ وسلم نے ذات گرامی واسطے علمائے کا بہت بڑا احسان اور اس کے مبارک کا بہت زیادہ شکر ہے کہ اس خالق کائنات نے اینا موسم خراب ہونے باوجود اینے رستے دی خرابی دے باوجود سانو اپنے گھر اندر آن دی توفیق عطا فرمائی میرے اللہ والے کو دعا ہے کہ اللہ جیڑے بھی میرے ساتھی دوست گرو میریاں اسلامی روحانی ماواں اور بہناں اینے خراب رستے دے باوجود بارش دے اندر چل کے میرے گھر اندر آئے یا اللہ تو پہلا سایہ لو ایک ایک قدم دے بدلے اللہ ایک ایک حج عمرے کا ثواب نصیب فرما اور اللہ نے صرف ایک دلی خواہش اپنے دل اراد میں مقصد لے کے آتے اللہ انہاں دے نیک دلی ارادیاں نو پورا فرما آواز مٹھی کر حضرات کسے مجبوری دے تحت میں پچھلا جمعہ نہ پڑھا سکیا ساتھیاں نے مجبور کیتا جدی وجہ رہا میں نے کیتے ہور کے جمعہ پڑھانا پیا اے تو جمعہ میں سو گیا اور پچھلے جمعہ کے اندر تو سب نے سنیا جناب سلیمان علیہ الصلوۃ والسلام کا واقعہ کہ سلیمان نبی بہت بڑے نے سلیمان کلے نبی نہیں بلکہ اللہ نے بادشاہت بھی عطا کی دی ہے تے اینی وڈی بادشاہی دیتی ہے نبی سلیمان علیہ الصلوۃ والسلام نے دعا کیتی سی اللہ جویں دی بادشاہی مینوں دیویں اس طرح دی میرے تو بعد کسے نو بادشاہی نہ دیں نبی پاک صلی اللہ علیہ وآلہ وسلم نے فرمایا آقا ایک دن نماز پڑھتے پینے نماز دے وچ آقا اگے ہوئے تے پیچھے ہوئے سلام پھیریا صحابہ جب نے سنیو خلاف معمول اج کم کیتا جی نماز دے وچ ہی اگے بدے ہو پھر پیچھے ہٹ گئے ہو سنیو کی وجہ کی بنے آقا فرماندے نے نماز دے وچ مینوں ایک جن پریشان کر رہا سی میرا دل کیتا مینوں پھڑ کے بن دیا پر مینوں میرے بھرا سلیمان دی دعا یاد آ گئی کہ اللہ جویں دی بادشاہی مینوں دینی آ میرے تو بعد ایویں دی بادشاہی کسے نو عطا نہ کری سلیمان نبی دی بادشاہی جنہ دے بھی انسانہ تے بھی حیوانہ تے بھی درندیا تے بھی لوگ پھر سلیمان نبی جانوراں دیاں بولیاں بھی جان دے سن اینی اللہ نے حکمرانی اور بادشاہی عطا کیتی ہے تو چلدیا چلدیا گل اتھوں تک پہنچی سی سلیمان نبی نے حاضری لائی تے ہد ادری غیب نے جدوں ہد ادری غیب تے نبی سلیمان نو بڑا غصہ آیا نبی سلیمان آندے نے کہ بغیر پوچھے دسے تو اے غیر آلیاں کرتا پھرتا ہے اج میرے کول آئے گا میں پھر اے دا حساب لا لواں گا آندے نے کہ جدوں میرے کول آیا میں اینوں یاد تے مار دیاں گا ذبح کر دیاں گا یا بڑی سخت سزا دیاں گا
ਤੇ ਜਦੋਂ ਦੁਦਰੀ ਆਏ ਫਿਰ ਤੇ ਹੋਦੋਦਰੀ ਜਦੋਂ ਸੁਲੇਮਾਨ ਨਬੀ ਦੇ ਕੋਲ ਪਹੁੰਚੇ ਨੇ, ਬਾਕੀ ਦੇ ਸਾਰੇ ਜਾਨਵਰਾਂ ਨੇ ਉਹ ਦੁੱਧ ਨੂੰ ਦੱਸਿਆ ਕਿ ਅੱਜ ਤਿਆਰ ਹੋ ਜਾ ਨਬੀ ਸੁਲੇਮਾਨ ਨੂੰ ਤੇਰੇ ਤੇ ਬੜਾ ਗੁੱਸਾ ਚੜਿਆ ਪਿਆ। ਉਹ ਦੁੱਧ ਨੇ ਆਂਦੇ ਨੇ ਅੱਛਾ, ਤੇ ਨਾਲ ਆਂਦੇ ਨੇ ਸੁਲੇਮਾਨ ਅਲੈਹ ਸਲਾਮ ਨੇ ਇਹ ਵੀ ਗੱਲ ਕੀਤੀ ਏ ਕਿ ਆਪਣੀ ਗੈਰ ਹਾਜ਼ਰੀ ਦਾ ਭਾਨਾ ਦੱਸ ਦੇਵੇ ਤੇ ਫਿਰ ਉਹਦੀ ਜਾਨ ਬਚ ਜਾਏ। ਉਹ ਦੁੱਧ ਆਂਦਾ ਅੱਛਾ, ਅਗਰ ਬਹਾਨਾ ਦੱਸਾਂ ਤੇ ਕੰਮ ਸਹੀ ਹੋ ਜਾਏਗਾ। ਆਂਦੇ ਨੇ ਹਾਂ। ਉਹ ਦੁੱਧ ਆਂਦਾ ਫਿਰ ਗੱਲ ਹੀ ਕੋਈ ਕੀ ਉਹ ਦੁੱਧ ਨੇ ਫਿਰ ਆਖਿਆ। ਉਹ ਦੁੱਧ ਆਂਦਾ ਏ ਕਿ ਸੁਲੇਮਾਨ ਨਬੀ ਜੀ ਮੈਂ ਉੱਥੇ ਗਿਆ ਸਾਂ ਜਿੱਥੋਂ ਦਾ ਤੁਹਾਨੂੰ ਪਤਾ ਹੀ ਨਹੀਂ, ਮੈਂ ਉੱਥੇ ਗਿਆ ਵਾਂ ਜਿੱਥੋਂ ਦਾ ਤੁਹਾਨੂੰ ਇਲਮ ਹੀ ਨਹੀਂ, ਤੁਹਾਨੂੰ ਪਤਾ ਹੀ ਕੋਈ ਨਹੀਂ। ਤੇ ਸੋਹਣਿਆ ਮੈਂ ਉੱਥੇ ਗਿਆ ਵਾਂ ਜਿੱਥੇ ਮਲਕਾ ਬਾਦਸ਼ਾਹ ਇੱਕ ਬੀਬੀ ਬਣ ਕੇ ਬੈਠੀ ਏ, ਇੱਕ ਔਰਤ ਬਣ ਕੇ ਬੈਠੀ ਏ। ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ। ਦੂਸਰੀ ਗੱਲ ਇਹ ਵੇ ਕਿ ਹਜ਼ਰਤ ਜੀ ਵਜਦਤੁਹਾ ਵਕੌਮਹਾ ਯਸਜੂਦੂਨਾ ਲਿਸ਼ਮਸੀ ਮਿਨ ਦੂਨਿਲਾਹ, ਉਹ ਲੋਕ ਅੱਲਾ ਨੂੰ ਛੱਡ ਕੇ ਤੇ ਸੂਰਜ ਦੀ ਪੂਜਾ ਕਰਦੇ ਨੇ, ਅੱਲਾ ਨੂੰ ਛੱਡ ਕੇ ਸੂਰਜ ਅੱਗੇ ਸਜਦੇ ਕਰਦੇ ਨੇ। ਸੁਲੇਮਾਨ ਨਬੀ ਨੇ ਆਖਿਆ ਉਦੋਂ ਆਵਾਜ਼ ਮੱਠੀ ਕਰ, ਉਹਨਾਂ ਨੂੰ ਫਿਰ ਕਿਹਦੀ ਆਪਾਂ ਇਬਾਦਤ ਕਰਨੀ ਚਾਹੀਦੀ ਹੈ, ਕਿਹਦੇ ਅੱਗੇ ਸਜਦੇ ਕਰਨੇ ਚਾਹੀਦੇ ਨੇ। ਉਦੋਂ ਦੱਸਦਾ ਸਜਦਾ ਕਰਨਾ ਚਾਹੀਦਾ ਏ, ਉਹਨਾਂ ਨੂੰ ਅੱਲਾ ਦੀਆਂ ਇਬਾਦਤਾਂ ਕਰਨੀਆਂ ਚਾਹੀਦੀਆਂ ਨੇ। ਛੁਪੀਆਂ ਚੀਜ਼ਾਂ ਨੂੰ ਵੀ ਕੱਢਿਆ ਏ, ਫਿਰ ਅੱਲਾ ਜ਼ਾਹਿਰ ਚੀਜ਼ਾਂ ਨੂੰ ਵੀ ਜਾਣਦਾ ਏ, ਛੁਪੀਆਂ ਚੀਜ਼ਾਂ ਨੂੰ ਵੀ ਜਾਣਦਾ ਏ। ਅੱਲਾ ਲਾ ਇਲਾਹਾ ਇਲਾ ਹੁਵਾ ਰੱਬੁਲ ਅਰਸ਼ ਅਰਸ਼ ਅੱਲਾ ਕੱਲਾ ਏ, ਜਿੰਦੇ ਤੋਂ ਸਵਾ ਮਬੂਦ ਕੋਈ ਨਹੀਂ, ਜਿੰਦੇ ਤੋਂ ਸਵਾ ਇਬਾਦਤ ਲਾਇਕ ਕੋਈ ਨਹੀਂ, ਜਿੰਦੇ ਤੋਂ ਸਵਾ ਸਜਦ ਸਜੂਦ ਲਾਇਕ ਕੋਈ ਨਹੀਂ। ਤੇ ਉਹ ਬਹੁਤ ਬੜੇ ਅਰਸ਼ ਦਾ ਮਾਲਕ ਏ। ਇਹ ਗੱਲਾਂ ਹੁਦਹੁਦ ਨੇ ਕੀਤੀਆਂ ਨੇ ਤੇ ਨਬੀ ਸੁਲੇਮਾਨ ਆਂਦੇ ਨੇ ਕਾਲਾ ਸਨਨ ਸੁਰੋਂ ਕਾਲਾ ਸਨਨ ਸੁਰੋਂ ਅਸਦਤ ਤੋਂ ਹਮ ਕੋ ਤਮੀ ਨਰ ਕਾਨੀ ਬੀ ਜਿਹੜੀ ਬੜੀ ਜਲਦੀ ਪਤਾ ਕਰ ਲਵਾਂਗਾ, ਮੈਂ ਬੜੀ ਜਲਦੀ ਤਹਿਕੀਕ ਕਰ ਲਵਾਂਗਾ ਕਿ ਤੂੰ ਸੱਚ ਬੋਲਣਾ ਕਿ ਝੂਠੀਆਂ ਖਬਰਾਂ ਦਿੱਤੀ ਜਾਣਾ, ਤੂੰ ਸੱਚੀਆਂ ਗੱਲਾਂ ਕਰਨਾ ਕਿ ਝੂਠੀਆਂ ਖਬਰਾਂ ਕੇ ਦਿੱਤੀ ਜਾ ਰਿਹਾ। ਸੁਲੇਮਾਨ ਨਬੀ ਨੇ ਫਿਰ ਇੱਕ ਖਤ ਲਿਖਿਆ, ਇੱਕ ਚਿੱਠੀ ਲਿਖੀ ਹੈ ਤੇ ਖੁਦ ਖੁਦ ਨੂੰ ਦੇ ਦਿੱਤੀ ਹੈ। ਆਂਦੇ ਕੀ ਨੇ ਸੁਲੇਮਾਨ ਨਬੀ ਆਂਦੇ ਨੇ ਇਸ ਹੱਬੀ ਕਿਤਾਬੀ إليهم ثم تولى عنهم فانظر ماذا يرجعون سليمان نبی آندے نے آئی چٹھی لے جا لے کے تے
ਜਦੋਂ ਮਲਕਾ ਬਲਕੀਸ ਦੇ ਕੋਲ ਚਲਾ ਜਾਣ, ਉਹ ਸਭਾ ਸ਼ਹਿਰ ਦੀ ਸਭਾ ਮੁਲਤੀਨ ਜਿਹੜੀ ਹੁਕਮਰਾਨ ਬੀਬੀ ਹੈ ਉਹਦੇ ਕੋਲ ਚਲਾ ਜਾ। ਉਹਦੇ ਕੋਲ ਜਦੋਂ ਉਹਦੇ ਕੋਲ ਚਿੱਠੀ ਸੁੱਟ ਦੇਵੀਂ, ਤੇ ਉਹਦੇ ਕੋਲ ਜਾ ਕੇ ਚਿੱਠੀ ਸੁੱਟ ਕੇ ਤੇ ਪਿੱਛੇ ਹਟ ਕੇ ਬਹਿ ਜਾਈ ਨਾ, ਫਿਰ ਉਹਦਾ ਜਵਾਬ ਲੈ ਕੇ ਆਣਾ ਹੀ। ਉਹ ਮਲਕਾ ਬਲਕੀਸ ਆਉਂਦੀ ਕੀ ਹੈ, ਉਹ ਕੀ ਆਉਂਦੀ ਹੈ ਤੇ ਕੀ ਜਵਾਬ ਦਿੰਦੀ ਹੈ, ਸਾਰਾ ਜਵਾਬ ਲੈ ਕੇ ਆਣਾ ਹੀ। ਚਿੱਠੀ ਸੁਲੇਮਾਨ ਦੀ ਲਈ ਹੈ, ਚਿੱਠੀ ਸੁਲੇਮਾਨ ਦੀ ਲਈ ਹੈ, ਤੇ ਮਲਕਾ ਬਲਕੀਸ ਦੇ ਕੋਲ ਪਹੁੰਚ ਜਾਂਦਾ ਹੈ। ਜਿਹੜਾ ਮਹੀਨਿਆਂ ਦਾ ਸਫ਼ਰ ਹੈ ਇਹਨੇ ਬੜੀ ਜਲਦੀ ਤੈਅ ਕਰ ਲਿਆ ਹੈ। ਮਲਕਾ ਬਲਕੀਸ ਆਪਣੇ ਵਜ਼ੀਰਾਂ ਮਸ਼ੀਰਾਂ ਅੰਦਰ ਬੈਠੀ ਏ, ਇੰਜ ਕਰਕੇ ਉੱਤੇ ਉੱਡਿਆ ਫਿਰਦਾ ਏ, ਇੰਜ ਕਰਕੇ ਆਪਣੇ ਪਰ ਖਲਾਰ ਕੇ ਉੱਤੇ ਉੱਤੇ ਲੱਗਿਆ ਫਿਰਦਾ ਏ। ਤੇ ਮਲਕਾ ਬਲਕੀਸ ਇੰਜ ਕਰਕੇ ਤਾਂ ਵੇਖਦੀ ਏ, ਜਦੋਂ ਮਲਕਾ ਨੇ ਤਾਂ ਵੇਖਿਆ ਹਜ਼ੂਰਾਂ ਨੇ ਚਿੱਠੀ ਥੱਲੇ ਸੁੱਟ ਦਿੱਤੀ ਏ, ਉਹ ਚਿੱਠੀ ਡਿੱਗੀ ਤੇ ਬਲਕੀਸ ਸ਼ਹਿਜ਼ਾਦੀ ਦੀ ਝੋਲੀ ਅੰਦਰ ਡਿੱਗਦੀ ਏ। ਇਹਨੇ ਚਿੱਠੀ ਫੜੀ ਤੇ ਵੇਖ ਕੇ ਹੈਰਾਨ ਹੋ ਗਈ। ਪਹਿਲੀ ਗੱਲ ਤੇ ਕੰਬ ਲਈਏ ਕਿ ਜਾਨਵਰ ਚਿੱਠੀਆਂ ਲੈ ਕੇ ਆ ਰਹੇ ਨੇ, ਜਾਨਵਰਾਂ ਚਿੱਠੀਆਂ ਲਿਆਂਦੀਆਂ ਨੇ। ਦੂਜੀ ਗੱਲ ਚਿੱਠੀ ਨੂੰ ਵੇਖਿਆ ਤੇ ਆਂਦੀ ਕੀ ਏ, ਕਾਲਤੀਆਂ ਆਇਓ ਹਰ ਮਾਲਾ ਇੰਨੀ ਅਲਕੀਆ ਲਈਆਂ ਕੇ ਗਾਵਲ ਕਰੀ। ਮੇਰੇ ਵਜ਼ੀਰੋ, ਮੇਰੇ ਮਸ਼ੀਰੋ, ਔਰ ਚੌਧਰੀਓ ਤੇ ਸਰਦਾਰੋ, ਆ ਵੇਖੋ ਨਾ ਚਿੱਠੀ ਕਿੱਡੀ ਕਮਾਲ ਦੀ ਆਈ ਏ, ਇਹ ਕਿਤਾਬ ਕਿੱਡੀ ਪਿਆਰੀ ਆਈ ਏ, ਤੇ ਆਈ ਕਿੰਦੇ ਵੱਲੋਂ ਏ। ਇੰਨਾ ਹੋਵੇ ਸੁਲੇਮਾਨ ਸੁਲੇਮਾਨ ਨਬੀ ਦੀ ਤਰਫੋਂ ਚਿੱਠੀ ਆਈ ਏ। ਇਹ ਸੁਲੇਮਾਨ ਨਬੀ ਇਸ ਚਿੱਠੀ ਨੂੰ ਕਰਨ ਲਾਏ, ਤੇ ਚਿੱਠੀ ਸ਼ੁਰੂ ਕਿੱਥੋਂ ਹੋਈ ਏ, ਅੱਲਾ ਦੇ ਨਾਂ ਤੋਂ ਸ਼ੁਰੂ ਏ, ਜਿਹੜਾ ਨਹਾਇਤ ਹੀ ਮਿਹਰਬਾਨ ਤੇ ਬੜਾ ਹੀ ਰਹਿਮ ਕਰਨ ਲਾਏ। ਉਹਦੇ ਨਾਂ ਤੋਂ ਚਿੱਠੀ ਲਿਖੀ ਹੋਈ ਏ। ਇਹਨੇ ਜਦੋਂ ਚਿੱਠੀ ਪੜ੍ਹੀ ਏ ਹੈਰਾਨ ਹੋ ਗਈ ਏ, ਤੇ ਸਾਰੇ ਆਪਣੇ ਸਰਦਾਰਾਂ ਨੂੰ ਸੱਦਿਆ, ਅੱਗੇ ਚਿੱਠੀ ਤੇ ਲਿਖਿਆ ਕੀ ਹੋਇਆ ਏ, ਅੱਲਾ ਤਾਲੋ ਅਲਈਆ ਵਾਤੂਨੀ ਮੁਸਲਿਮੀ। ਚਿੱਠੀ ਤੇ ਲਿਖਿਆ ਏ ਕਿ ਮਲਕਾ ਬਲਕੀਸ ਚੰਗੀ ਗੱਲ ਹੀ ਮੁਸਲਮਾਨ ਹੋ ਕੇ ਸਾਡੇ ਕੋਲ ਆ ਜਾ, ਮੁਤੀ ਤੇ ਫਰਮਾ ਬਰਦਾਰ ਹੋ ਕੇ ਸਾਡੇ ਕੋਲ ਆ ਜਾ, ਸਰਕਸ਼ੀਆਂ ਨਾ ਕਰੀ, ਅੱਗੋਂ ਆਕੜਾ ਨਾ ਵਿਖਾਵੀ, ਸਾਡੇ ਕੋਲ ਆ ਜਾਣਾ। ਇਹਨੇ ਆਪਣੇ ਸਰਦਾਰਾਂ ਨੂੰ ਚਿੱਠੀ ਸੁਣਾ ਦਿੱਤੀ ਏ, ਨਾਲ ਕੀ ਆਉਂਦੀ ਹੈ, ਅਫਤੂਨੀ ਫੀ ਅਮਰ ਮਾਪੁਨ ਤੋ ਬਾਦ ਅਮਰ ਅਮਰ ਹੱਤਾ ਤਸ਼ਹਦ। ਮਸ਼ਵਰਾ ਨਾ ਦੇਵੋ ਵਾਲੇ, ਇਹ ਜਿਹੜੇ ਵਜ਼ੀਰ ਦੇ ਮਸ਼ੀਰ ਨੇ, ਇਹ ਜਿਹੜੇ ਮਲਕਾ ਬਲਕੀਸ ਦੇ ਆਸੇ ਪਾਸੇ ਤੇ ਸੱਜੇ ਖੱਬੇ ਪੈਣ ਵਾਲੇ ਨੇ, ਆਦੇ ਕੀ ਨੇ ਕਾਲ ਅਸੀਂ ਬੜੇ ਲੜਾਕੇ ਹਾਂ, ਅਸੀਂ ਬੜੇ ਬਹਾਦਰ ਹਾਂ, ਅਸੀਂ ਬੜੇ ਦਲੇਰਾਂ, ਪਰ ਹੈਗੇ ਰਨ ਮੁਰੀਦੀਆਂ, ਹੈਗੇ ਬੜੇ ਜੰਗਜੂ,
ਹੈਗੇ ਬੜੇ ਲੜਾਕੇ ਆ, ਪਰ ਜਿਵੇਂ ਆਖੇਂਗੀ ਤੂੰ ਕਰਾਂਗੇ ਉਵੇਂ। ਅਸੀਂ ਆਪਣੀ ਮਰਜ਼ੀ ਨਹੀਂ ਕਰਨੀ ਬੀਬੀ, ਜੰਗ ਜੂ ਵੀ ਅਸੀਂ ਬੜੇ ਆ, ਅਸੀਂ ਲੜਾਕੇ ਵੀ ਬੜੇ ਆ, ਅਸੀਂ ਤਹਿਸ ਨਹਿਸ ਕਰ ਦਿਆਂਗੇ, ਪਰ ਗੱਲ ਲੈ ਕੇ ਅਸੀਂ ਬੀਬੀਆਂ ਪਿੱਛੇ ਹੀ ਲੱਗਣ ਵਾਲੇ ਆ ਰਨ ਮੁਰੀ ਦੀਆਂ। ਜਿਵੇਂ ਤੂੰ ਆਖੇਂਗੀ ਕਰਾਂਗੇ ਉਵੇਂ। ਮਲਕਾ ਬਿਲਕੀਸ ਕਹਿਣ ਲੱਗੇ, ਕਾਲਤ ਇਨਲ ਮੁਲੂਕਾ ਇਜ ਦਖਲੂ ਕਰੀਅਤ ਆਸਾ ਦੋਹਾ ਵਜਾ ਸ਼ੇਰੋ ਸੁਣ ਲਵੋ। ਜਦੋਂ ਕੋਈ ਬਾਦਸ਼ਾਹ ਕਿਸੇ ਬਸਤੀ ਅੰਦਰ ਦਾਖਲ ਹੋ ਜਾਂਦਾ ਹੈ, ਜਦੋਂ ਕੋਈ ਬਾਦਸ਼ਾਹ ਕਿਸੇ ਇਲਾਕੇ ਅੰਦਰ ਦਾਖਲ ਹੋ ਜਾਂਦਾ ਹੈ, ਉਹਨਾਂ ਦੀਆਂ ਫਿਰ ਇੱਜ਼ਤਾਂ ਬਰਬਾਦ ਕਰ ਦਿੰਦਾ ਹੈ, ਉਹਨਾਂ ਨੂੰ ਜ਼ਲੀਲ ਕਰ ਦਿੰਦਾ ਹੈ, ਉਹਨਾਂ ਦੀਆਂ ਇੱਜ਼ਤਾਂ ਵੀ ਜ਼ਿਲਤਾਂ ਅੰਦਰ ਬਦਲ ਜਾਂਦੀਆਂ ਨੇ। ਫਿਰ ਤੁਸੀਂ ਰਿਸਵਾ ਹੋ ਜਾਓਗੇ। ਦੱਸੋ ਨਾ ਕਿਵੇਂ ਕਰਨੀ ਚਾਹੀਦੀ ਹੈ। ਇਹ ਆਉਂਦੇ ਨੇ ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲੈ, ਅਸੀਂ ਤੇ ਤੇਰੇ ਪਿੱਛੇ ਲੱਗਣ ਵਾਲੀ ਆ, ਅਸੀਂ ਤੇ ਤੇਰੀ ਗੱਲ ਮੰਨਣ ਵਾਲੀ ਆ। ਬੀਬੀ ਬੜੀ ਸਮਝਦਾਰ ਤੇ ਬੜੀ ਸਿਆਣੀ ਬੀਬੀ ਏ, ਇਹ ਮਲਕਾ ਬਿਲਕੀਸ ਜਿਹੜੀ ਏ ਆਂਦੀ ਏ, ਵਾ ਇੰਨੀ ਮੁਰਸਿਲਾ ਤੂੰ ਇਹ ਲਈ ਹੀ ਬਾਬੀ ਹਦੀਆ ਤੇਨ ਫਨਾ ਜ਼ੀਰਾ ਤੂੰ ਬਿਮਾਰ ਯਾਰ ਦੇ ਕਰ ਸਦ ਜਾਏਗਾ। ਜੇ ਅੱਲਾ ਦਾ ਨਬੀ ਹੋਇਆ ਸਾਡੇ ਪੈਸਿਆਂ ਵੱਲੇ ਉਹਨੇ ਵੇਖਣਾ ਵੀ ਕੋਈ ਨਹੀਂ, ਫਿਰ ਸਾਡੇ ਪੈਸਿਆਂ ਦੀ ਉਹਨੂੰ ਲੋੜ ਹੀ ਕੋਈ ਨਹੀਂ, ਸਾਡੇ ਪੈਸਿਆਂ ਦੀ ਉਹਨੂੰ ਪਰਵਾਹ ਹੀ ਕੋਈ ਨਹੀਂ। ਇਹਨੇ 500 ਸੋਨੇ ਦੀ ਇੱਟ ਦੇ ਦਿੱਤੀ ਹੈ, 500 ਚਾਂਦੀ ਦੀ ਇੱਟ ਦੇ ਦਿੱਤੀ ਹੈ ਤੇ ਇੱਕ ਡੱਬਾ ਦੇ ਦਿੱਤਾ ਹੈ। ਆਂਦੀ ਇਹਨੇ ਕੀਤਾ ਕੀ ਹੈ, ਉਹ ਜਿਹੜੀਆਂ 500 ਲੜਕੀਆਂ ਨੇ ਉਹਨਾਂ ਨੂੰ ਲਿਬਾਸ ਲੜਕੀਆਂ ਵਾਲਾ ਪਵਾ ਦਿੱਤਾ ਹੈ, ਤੇ ਜਿਹੜੇ ਲੜਕੇ ਨੇ ਉਹਨਾਂ ਨੂੰ ਲਿਬਾਸ ਲੜਕੀਆਂ ਵਾਲਾ ਪਵਾ ਦਿੱਤਾ ਹੈ। ਉਹਨਾਂ ਲੜਕਿਆਂ ਦੇ ਕੰਨ ਵਿੰਨ ਕੇ ਵਿੱਚ ਜ਼ੇਵਰ ਵੀ ਪਾ ਦਿੱਤਾ ਹੈ, ਵਿੱਚ ਘੰਟੇ ਛਾਂਟੇ ਵੀ ਪਾ ਛੱਡੇ ਨੇ, ਤੇ ਇੱਕ ਟੱਬਾ ਦੇ ਕੇ ਤੇ ਇੱਕ ਚਿੱਠੀ ਦਿੱਤੀ ਹੈ, ਰਵਾਨਾ ਕਰ ਦਿੱਤਾ ਹੈ। ਤੇ ਚੱਲਦਿਆਂ ਚੱਲਦਿਆਂ ਮੁਨਜ਼ਰ ਨਾਮੀ ਬੰਦਾ ਉਧਰੋਂ ਚੱਲ ਪਿਆ ਹੈ, ਤੇ ਸੁਲੇਮਾਨ ਨਬੀ ਦਾ ਕਾਸਬ ਹੁਦ ਹੁਦ ਵੀ ਉੱਡ ਪਿਆ ਹੈ। ਇਹ ਸਾਰੀਆਂ ਰਿਪੋਰਟਾਂ ਤੇ ਖਬਰਾਂ ਲੈ ਕੇ ਉਧਰੋਂ ਹੁਦ ਹੁਦ ਵੀ ਉੱਡ ਪਿਆ। ਚੱਲਦਿਆਂ ਚੱਲਦਿਆਂ ਉਹ ਅਜੇ ਰਸਤੇ ਅੰਦਰ ਨੇ, ਹੁਦ ਹੁਦ ਪਹਿਲਾਂ ਹੀ ਪਹੁੰਚ ਗਿਆ ਹੈ। ਜਾ ਕੇ ਸੁਲੇਮਾਨ ਨਬੀ ਨੂੰ ਆਂਦਾ, ਹਜ਼ਰਤ ਜੀ ਇਸ ਤਰ੍ਹਾਂ ਫੁਲਾਂ ਫੁਲਾਂ ਚੀਜ਼ ਲੈ ਕੇ ਆ ਰਹੇ ਜੇ, ਉਹ ਫੁਲਾਂ ਬੰਦਾ ਫੁਲਾਂ ਇੰਨੀਆਂ ਬੀਬੀਆਂ ਜੇ ਇੰਨੇ ਬੰਦੇ ਜੇ ਲੈ ਕੇ ਆ ਰਹੇ ਜੇ। ਨਬੀ ਸੁਲੇਮਾਨ ਦੇ ਕੋਲ ਕਾਫਲਾ ਪਹੁੰਚਿਆ, ਅੱਲਾ ਦਾ ਕੁਰਾਨ ਆਉਂਦਾ ਹੈ, ਕਾਫਲਾ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਜਦੋਂ ਹੁਦ ਹੁਦ ਨੇ ਖਬਰਾਂ ਦਿੱਤੀਆਂ, ਨਬੀ ਸੁਲੇਮਾਨ ਨੂੰ ਪਤਾ ਲੱਗ ਗਿਆ ਕਿ ਸੋਨੇ ਤੇ ਚਾਂਦੀ ਦੀਆਂ ਇੱਟਾਂ ਲੈ ਕੇ ਆ ਰਹੇ ਨੇ। ਨਬੀ ਸੁਲੇਮਾਨ ਨੇ ਹੁਕਮ ਦਿੱਤਾ ਹੈ, 27 ਕੁੰਬੀ ਲੰਬੀ ਹਵੇਲੀ ਬਣਾ ਦੇਵੋ, ਉਹਦੇ 'ਚ ਸੋਨੇ ਚਾਂਦੀ ਦੀਆਂ ਇੱਟਾਂ ਲਾ ਦੇਵੋ। 27 ਕੁੰਬੀ ਲੰਮੀ ਹਵੇਲੀ ਬਣ ਗਈ ਏ, ਉਹਦੇ ਅੰਦਰ ਖੁਰਲੀਆਂ ਬਣਾ ਦਿਓ, ਘੋੜੇ ਬਣ ਦਿਓ, ਤੇ ਜਿੱਥੇ ਘੋੜੇ ਲਿੱਤਾਂ ਕਰਦੇ ਹੋ ਉੱਥੇ ਸੋਨੇ ਚਾਂਦੀ ਦੀਆਂ ਇੱਟਾਂ ਲਾ ਦੇਵੋ। ਇਹ ਕਾਫਲਾ ਚੱਲਿਆ, ਉਧਰੋਂ ਹਵੇਲੀ ਬਣ ਗਈ ਹੈ, ਕਾਫਲਾ ਸੁਲੇਮਾਨ ਨਬੀ ਬਣਾਇਆ।
ਮਲਿਕਾ ਬਲਕੀਸ ਨੇ ਭੇਜਿਆ ਏ ਆਪ 500 ਇੱਟ ਸੋਨੇ ਦੀ ਏ 500 ਚਾਂਦੀ ਦੀ ਏ ਸੁਲੇਮਾਨ ਨਬੀ ਨੇ ਆਖਿਆ ਇਹ ਇੱਟਾਂ ਉੱਥੇ ਜਾ ਕੇ ਸੁੱਟ ਦੇਵੋ ਜਿੱਥੇ ਘੋੜੇ ਲਿੱਦਾਂ ਪੇ ਕਰਦੇ ਨੇ ਹੈਰਾਨ ਹੀ ਰਹਿ ਗਏ ਕਿ ਅਸੀਂ ਸੋਨਾ ਚਾਂਦੀ ਲੈ ਕੇ ਆਏ ਹਾਂ ਇਹਦੇ ਸੋਨੇ ਚਾਂਦੀ ਉੱਤੇ ਘੋੜੇ ਲਿੱਦਾਂ ਪੇ ਕਰਦੇ ਨੇ ਇਹਨੇ ਸਾਡੇ ਸੋਨੇ ਚਾਂਦੀ ਨੂੰ ਕੀ ਕਰਨਾ ਹੈ ਤੇ ਫਿਰ ਸੁਲੇਮਾਨ ਨਬੀ ਦੇ ਸਾਹਮਣੇ ਜਿੰਨ ਵੀ ਬੈਠੇ ਨੇ ਹੈਵਾਨ ਵੀ ਬੈਠੇ ਨੇ ਸ਼ੇਰ ਤੇ ਚੀਤੇ ਵੀ ਬੱਚੇ ਲੈ ਕੇ ਬੈਠੇ ਨੇ ਵੇਖ ਕੇ ਹੈਰਾਨ ਰਹਿ ਗਏ ਇੰਨੀਆਂ ਤਾਕਤਵਰ ਫੌਜਾਂ ਇਹਦੇ ਕੋਲ ਨੇ ਇਹ ਮੁੰਜ਼ਰ ਨਾਮੀ ਬੰਦਾ ਕਹਿਣ ਲੱਗਾ ਜੀ ਸੁਲੇਮਾਨ ਜੀ ਇਹ ਬਲਕੀਸ ਸ਼ਹਿਜ਼ਾਦੀ ਨੇ ਇੱਕ ਡੱਬਾ ਦਿੱਤਾ ਇਹਦੇ ਵਿੱਚ ਦੱਸਣਾ ਏ ਇਹਦੇ ਵਿੱਚ ਹੈ ਕੀ ਵੇ ਅਜੇ ਡੱਬਾ ਸੁਲੇਮਾਨ ਨਬੀ ਨੇ ਫੜਿਆ ਇਹਦੇ ਕਰਕੇ ਹਰਾਇਆ ਹੀ ਏ ਆਸਮਾਨ ਤੋਂ ਜਬਰੀਲ ਆ ਗਿਆ ਆ ਗਿਆ ਦਾ ਸੋਨਿਆ ਇਹਦੇ ਵਿੱਚ ਇੱਕ ਮੋਤੀ ਏ ਇੱਕ ਅਨਵਿਧ ਮੋਤੀ ਏ ਇੱਕ ਮੋਤੀ ਏ ਉਹਨੂੰ ਡੀਂਗਾ ਸੁਰਾਖ ਹੋਇਆ ਉਹਦੇ ਵਿੱਚ ਧਾਗਾ ਪਾਣਾ ਏ ਇੱਕ ਮੋਤੀ ਬਗੈਰ ਸੁਰਾਖ ਤੋਂ ਵੇ ਉਹਦੇ ਵਿੱਚ ਉਹਨੂੰ ਸੁਰਾਖ ਕਰਨਾ ਏ ਤੇ ਇੱਕ ਮੁੰਦਰ ਨਵੀਂ ਬੰਦੇ ਨੇ ਜੱਗ ਦਿੱਤਾ ਏ ਆਂਦਾ ਜੀ ਹਜ਼ਰਤ ਜੀ ਇਹ ਬਲਕੀਸ ਸ਼ਹਿਜ਼ਾਦੀ ਨੇ ਆਖਿਆ ਇਹਦੇ ਵਿੱਚ ਪਾਣੀ ਲੈਣਾ ਨਾ ਜ਼ਮੀਨ ਦਾ ਪਾਣੀ ਹੋਏ ਨਾ ਅਸਮਾਨ ਦਾ ਪਾਣੀ ਹੋਏ ਉਹ ਇਸ ਜੱਗ ਅੰਦਰ ਜਮ੍ਹਾਂ ਕਰਨਾ ਤੇ ਇਹਨੇ 500 ਲੜਕੀਆਂ ਤੇ 500 ਲੜਕੇ ਦਿੱਤੇ ਨੇ ਇਹਨਾਂ ਦੀ ਪਰਖ ਕਰਨੀ ਹੈ ਬੀਬੀਆਂ ਕਿਹੜੀਆਂ ਨੇ ਤੇ ਬੰਦੇ ਕਿਹੜੇ ਨੇ ਲੜਕੀਆਂ ਕਿਹੜੀਆਂ ਨੇ ਤੇ ਲੜਕੇ ਕਿਹੜੇ ਨੇ ਨਬੀ ਸੁਲੇਮਾਨ ਨੂੰ ਜਦੋਂ ਜਬਰੀਲ ਨੇ ਆ ਕੇ ਮੋਤੀਆਂ ਦਾ ਦੱਸਿਆ ਹੁਣ ਜਿਹੜੇ ਮੋਤੀ ਨੂੰ ਸੁਰਾਖ ਕੋਈ ਨਹੀਂ ਸੀ ਨਬੀ ਸੁਲੇਮਾਨ ਨੇ ਇਹ ਸਿਉਂਕ ਨੂੰ ਮਿੱਟੀ ਨੂੰ ਇਹ ਦੀਮਕ ਨੂੰ ਹੁਕਮ ਦਿੱਤਾ ਏ ਉਹ ਦੀਮਕ ਨੇ ਮੋਤੀ ਨੂੰ ਸੁਰਾਖ ਕਰ ਦਿੱਤਾ ਏ ਜਿਹੜੇ ਮੋਤੀ ਨੂੰ ਡੀਂਗਾ ਸੁਰਾ ਕੇ ਉਹਦੇ ਅੰਦਰ ਧਾਗਾ ਪਾਣਾ ਏ ਨਬੀ ਸੁਲੇਮਾਨ ਨੇ ਇੱਕ ਕੀੜੀ ਨੂੰ ਹੁਕਮ ਦਿੱਤਾ ਏ ਕੀੜੀ ਨੇ ਚੱਕ ਅੰਦਰ ਧਾਗਾ ਪਾਇਆ ਤੇ ਪਾਰ ਲੰਘ ਗਈ ਏ ਹੁਣ ਪਰ ਕਰਨੀ ਏ ਬੀਬੀਆਂ ਕਿਹੜੀਆਂ ਨੇ ਤੇ ਬੰਦੇ ਕਿਹੜੇ ਨੇ ਨਬੀ ਸੁਲੇਮਾਨ ਨੇ ਉਹਨਾਂ ਨੂੰ ਪਾਣੀ ਦੇ ਛੱਡਿਆ ਇਹਦੇ ਅੰਦਰ ਵੁਜ਼ੂ ਕਰੋ ਨਾ ਇਹ ਪਾਣੀ ਨਾਲ ਵੁਜ਼ੂ ਕਰੋ ਅਜਿਹੀਆਂ ਬੀਬੀਆਂ ਨੇ ਉਹ ਇੰਜ ਕਰਕੇ ਪਹਿਲੇ ਚੁੱਲੂ ਅੰਦਰ ਪਾਣੀ ਲੈਂਦੀਆਂ ਫਿਰ ਹੱਥ ਤੇ ਪਾਉਂਦੀਆਂ ਨੇ ਤੇ ਜਿਹੜੇ ਬੰਦੇ ਨੇ ਡਰੈਕੀ ਪਿਛਲੇ ਪਾਸੋਂ ਹੱਥ ਧੋਣੇ ਸ਼ੁਰੂ ਕਰ ਦਿੰਦੇ ਨੇ ਜਲਦੀ ਨਾਲ ਸੁਲੇਮਾਨ ਨੇ ਪਹਿਚਾਣ ਲਿਆ ਬੀਬੀਆਂ ਕਿਹੜੀਆਂ ਨੇ ਤੇ ਬੰਦੇ ਕਿਹੜੇ ਨੇ ਵੱਖਰੇ ਵੱਖਰੇ ਕਰ ਦਿੱਤੇ ਹੁਣ ਜੱਗ ਅੰਦਰ ਪਾਣੀ ਲੈਣ ਆਏ ਉਹ ਪਾਣੀ ਨਾ ਜ਼ਮੀਨ ਦਾ ਹੋਏ ਨਾ ਆਸਮਾਨ ਦਾ ਹੋਏ ਤੇ ਨਬੀ ਸੁਲੇਮਾਨ ਨੇ ਜਿਨ੍ਹਾਂ ਨੂੰ ਸਾਹਮਣੇ ਬਿਠਾਇਆ ਮਸ਼ਵਰਾ ਕਰਦੇ ਨੇ ਆਂਦੇ ਨੇ ਹੁਣ ਕੀ ਕਰਨਾ ਚਾਹੀਦਾ ਹੈ ਇਹਦੇ ਅੰਦਰ ਪਾਣੀ ਕਿਹੜਾ ਪਾਈਏ ਕਿੱਥੋਂ ਦਾ ਲਿਆਈਏ ਇਹਦੇ ਅੰਦਰ ਪਾਣੀ ਕਿਵੇਂ ਲੈ ਕੇ ਆਈਏ ਨਾਲ ਜਿਨ੍ਹਾਂ ਨੇ ਮਸ਼ਵਰਾ ਦਿੱਤਾ ਨਾਕਾਮ ਹੋਏ ਹੱਤਾ ਕੇ ਕਰਦਿਆਂ ਕਰਦਿਆਂ ਮਸ਼ਵਰਾ ਜਿਹੜੇ ਸਰੀਰ ਜਿੰਨ ਸਨ ਤੇ ਸਰੀਰ ਸ਼ਯਾਤੀਨ ਉਹ ਵੀ ਅੱਲਾ ਨੇ ਸੁਲੇਮਾਨ ਦੇ ਮੁਤੀ ਕੀਤੇ ਸਨ ਇਹ ਜਿਹੜੇ ਸਰੀਰ ਸ਼ੈਤਾਨ ਜਿੰਨ ਸਨ ਇਹ ਕਹਿਣ ਲੱਗੇ ਹਜ਼ਰਤ ਜੀ ਘੋੜੇ ਭਜਾ ਦੇਵੋ ਜਿਹੜਾ ਉਹਨਾਂ ਨੂੰ ਪਸੀਨਾ ਆਏਗਾ ਉਹ ਇਸ ਬਰਤਨ ਅੰਦਰ ਜਮ੍ਹਾਂ ਕਰਦੇ ਜਾਇਆ ਜੇ ਉਹ ਨਾ ਪਾਣੀ ਜ਼ਮੀਨ ਦਾ ਹੋਏਗਾ ਨਾ ਅਸਮਾਨ ਦਾ ਹੋਏਗਾ ਇਹ ਸੁਲੇਮਾਨ ਨਬੀ ਨੇ ਸਾਰਾ ਕੁਝ ਕੀਤਾ ਤੇ ਮੁੰਜ਼ਰ ਨਾਮੀ ਬੰਦਾ ਵਾਪਸ ਚਲਾ ਗਿਆ ਤੇ ਨਾਲ ਸੁਲੇਮਾਨ ਨਬੀ ਨੇ ਚਿੱਠੀਆਂ ਲਿਖ ਦਿੱਤੀਆਂ ਨੇ ਚਿੱਠੀ ਉੱਤੇ ਕੀ ਲਿਖਿਆ ਹੈ ਇਰਜੇ ਲਈ ਹੈ ਚਿੱਠੀ ਤੇ ਲਿਖਿਆ ਨੀ ਬਲਕੀਸ ਸ਼ਹਿਜ਼ਾਦੀ ਏ ਬੰਦੇ ਦੀ ਧੀ ਬਣ ਕੇ ਆ ਜਾਵੇ ਤੇ ਗੱਲ ਚੰਗੀ ਆ ਅਗਰ ਮੁਸਲਮਾਨ ਹੋ ਕੇ ਆ ਜਾਵੇ ਤੇ ਗੱਲ ਚੰਗੀ ਆ ਵਰਨਾ ਮੇਰੇ ਕੋਲ ਐਸੀਆਂ ਐਸੀਆਂ ਫੌਜਾਂ ਨੇ ਐਸੇ ਐਸੇ ਮੈਂ ਲਸ਼ਕਰ ਘੱਲਾਂਗਾ ਤੁਹਾਡੀ ਇੱਟ ਨਾਲ ਇੱਟ ਵਜਾ ਦੇਣਗੇ ਤੁਹਾਨੂੰ ਜ਼ਲੀਲ ਕਰਕੇ ਤੁਹਾਡੇ ਇਲਾਕੇ ਚੋਂ ਕੱਢ ਦੇਣਗੇ ਇਹ ਮੁੰਜ਼ਰ ਨਾਮੀ ਬੰਦਾ ਬਲਕੀਸ ਸ਼ਹਿਜ਼ਾਦੀ ਕੋਲ ਪਹੁੰਚਿਆ ਜਾ ਕੇ ਸਾਰੀਆਂ ਗੱਲਾਂ ਸੁਣਾਈਆਂ ਨੇ ਆਂਦਾ ਨੀ ਸ਼ਹਿਜ਼ਾਦੀ ਬਲਕੀਸ ਤੂੰ ਉਹਦਾ ਮੁਕਾਬਲਾ ਨਹੀਂ ਕਰ ਸਕ
ਸਕਦੀ ਉਹ ਬਾਦਸ਼ਾਹ ਨਹੀਂ ਹੋ ਤੇ ਅੱਲਾ ਦਾ ਨਬੀ ਸੁਲੇਮਾਨ ਏ ਤੂੰ ਸਾਨੂੰ ਸੋਨੇ ਤੇ ਚਾਂਦੀ ਦੀਆਂ ਇੱਟਾਂ ਦਿੱਤੀਆਂ ਉਹਨੇ ਕਿਹਾ ਮੈਨੂੰ ਇਹਨਾਂ ਦੀ ਲੋੜ ਕੋਈ ਨਹੀਂ ਉਹਦੇ ਤੇ ਸੋਨੇ ਚਾਂਦੀ ਤੇ ਘੋੜੇ ਰਿੰਦਾ ਪੇ ਕਰਦੇ ਸਨ ਬੀਬੀਆਂ ਤੇ ਬੰਦੇ ਉਹਨੇ ਝੱਟ ਵਿੱਚ ਪਹਿਚਾਣ ਲੈਣੇ ਆ ਜਿਹੜੇ ਤੂੰ ਮੋਤੀ ਦਿੱਤੇ ਨੇ ਇਹ ਤੇ ਕੰਮ ਉਹਦੇ ਕੀੜਿਆਂ ਨਹੀਂ ਸਾਂਭ ਲੈਣੇ ਇਹ ਮੋਤੀਆਂ ਦੇ ਧਾਗੇ ਤੇ ਕੀੜੀ ਨੇ ਪਾ ਛੱਡੇ ਨੇ ਜਿਹਦੇ ਅੰਦਰ ਸੁਰਾਖ ਕੋਈ ਨੀ ਦੀਮਕ ਨੇ ਸੁਰਾਖ ਕਰ ਦਿੱਤਾ ਇਹ ਚਿੱਠੀ ਉਹਨੇ ਨਾਲ ਦਿੱਤੀ ਹੈ ਮਲਕਾ ਬਲਕੀਸ ਨੇ ਚਿੱਠੀ ਵੇਖੀ ਚਿੱਠੀ ਪੜ੍ਹੀ ਹੈ ਜਲਦੀ ਨਾਲ ਚਿੱਠੀਆਂ ਪਾ ਦਿੱਤੀਆਂ ਨੇ ਔਰ ਸੁਲੇਮਾਨ ਜੀ ਜਲਦੀ ਨਾ ਕਰਿਆ ਜੇ ਅਸੀਂ ਤੁਹਾਡੇ ਮੋਤੀ ਤੇ ਫਰਮਾ ਬਰਦਾਰ ਹੋ ਕੇ ਆ ਰਹੇ ਹਾਂ ਜਲਦੀ ਨਾ ਕਰਿਆ ਜੇ ਅਸੀਂ ਤੁਹਾਡੇ ਕੋਲ ਅਨਕਰੀਬ ਆ ਰਹੇ ਹਾਂ ਉਹਨੇ ਆਪਣਾ ਇੱਕ ਲਸ਼ਕਰ ਸੱਦਿਆ ਆਪਣੇ ਵਜ਼ੀਰਾਂ ਮਸ਼ੀਰਾਂ ਨੂੰ ਸੱਦਿਆ ਆਪਣੇ ਤਖਤ ਦੇ ਉੱਤੇ ਸੱਤ ਕੋਠੀਆਂ ਬਣਾਈਆਂ ਨੇ ਸੱਤ ਮਕਾਨ ਬਣਾਏ ਨੇ ਮਕਾਨ ਦਰ ਮਕਾਨ ਉਹ ਸੱਤਵੇਂ ਮਕਾਨ ਅੰਦਰ ਆਪਣਾ ਤਖਤ ਰੱਖਿਆ ਤਖਤ ਉਹਦਾ ਹੈਗਾ ਕਿੱਡਾ ਕੋਏ ਹਾਫਿਜ਼ ਇਬਨ ਕਸੀਰ ਰਹਿਮਤੁੱਲਾ ਅਲੈਹ ਨੇ ਲਿਖਿਆ 80 ਹੱਥ ਉੱਚਾ ਉਹਦਾ ਤਖਤ ਤੇ 40 ਹੱਥ ਚੌੜਾ ਏ ਏਡਾ ਵੱਡਾ ਤਖਤ ਤੇ ਉਦੋਂ ਨੇ ਦੱਸਿਆ ਸੀ ਸੋਹਣਾ ਵੀ ਬੜਾ ਹੈ ਤੇ ਨਬੀ ਸੁਲੇਮਾਨ ਦੀਆਂ ਚਿੱਠੀਆਂ ਜਦੋਂ ਪਹੁੰਚੀਆਂ ਨੇ ਤੇ ਉਸ ਬੀਬੀ ਨੇ ਆਪਣੇ ਤਖਤ ਨੂੰ ਮਹੱਲਾ ਅੰਦਰ ਲੁਕਾਇਆ ਅੱਗੇ ਇੱਕ ਬੰਦਾ ਖਲਾ ਰਿਹਾ ਹੈ ਇੱਕ ਬੰਦਾ ਸਾਹਮਣੇ ਠੱਲ ਕੇ ਤੇ ਐਲਾਨ ਕਰ ਦਿੱਤਾ ਹੈ ਕਿ ਲੋਗੋ ਆ ਜਾਓ ਆਪਾਂ ਸਾਰਿਆਂ ਸੁਲੇਮਾਨ ਨਬੀ ਦੇ ਕੋਲ ਜਾਣਾ ਹੈ ਸੁਲੇਮਾਨ ਨਬੀ ਦੇ ਮੋਤੀ ਹੋਣਾ ਹੈ ਫਰਮਾ ਬਰਦਾਰ ਹੋਣਾ ਆ ਜਾਓ ਆਪਾਂ ਸੁਲੇਮਾਨ ਨਬੀ ਕੋਲ ਚੱਲੀਏ ਇੱਧਰੋਂ ਚੱਲ ਪਈਏ ਬਲਕੀਸ ਸ਼ਹਜ਼ਾਦੀ ਚੱਲਿਆ ਚੱਲਿਆ ਤਿੰਨ ਕੁ ਮੀਲ ਦੂਰ ਰਹਿ ਗਈਏ ਔਰ ਇੱਕ ਦਿਨ ਤਖਤ ਉੱਪਰ ਸ਼ਾਹ ਬੈਠਾ ਤੇ ਗਿਰਦ ਉੱਡੀ ਦਿਸ ਆਈ ਇੱਕ ਦਿਨ ਤਖਤ ਉੱਪਰ ਸ਼ਾਹ ਬੈਠਾ ਤੇ ਗਿਰਦ ਉੱਡੀ ਦਿਸ ਆਈ ਆਖਣ ਇਹ ਕੀ ਪੁੱਛਦਾ ਸ਼ਾਹ ਤੇ ਲੋਕੀ ਆਖਣ ਬਲਕੀਸ ਸ਼ਹਜ਼ਾਦੀ ਆਈ ਤਿੰਨ ਕੁ ਮੀਲ ਦੂਰ ਸਦੇ ਤੇ ਸ਼ਹਜ਼ਾਦੀ ਡੇਰਾ ਲਾਇਆ ਗੁਫੇ ਸ਼ਹਿਰ ਤੇ ਹੀਰੇ ਦੇ ਸਰ ਇਬਨ ਅਬਾਸ ਬਦਾਇਆ ਜਦੋਂ ਇਹ ਲਸ਼ਕਰ ਚੱਲ ਪਿਆ ਉਧਰੋਂ ਤਿੰਨ ਕੁ ਮੀਲ ਦੂਰ ਰਹਿ ਗਿਆ ਨੇ ਤੇ ਨਬੀ ਸੁਲੇਮਾਨ ਆਪਣੀ ਅਦਾਲਤ ਲਾ ਲਈਏ ਆਪਣੇ ਵਜ਼ੀਰ ਮਸ਼ੀਰ ਜਿਨ ਸਾਰੇ ਸੱਦ ਲੈਣੇ ਆਦੇ ਤੂ ਨੇ ਕਾਲਿਆ ਅਲੀਏ ਹਰਮਰ ਅਈਕੁਮ ਯਾਦੀਨੀ ਬੀ ਅਰਸ਼ੀਹਾ ਤਬ ਰਾਇਆ ਤੁਮੀ ਨਬੀ ਸੁਲੇਮਾਨ ਆਦੇ ਨੇ ਓਏ ਮੇਰੇ ਵਜ਼ੀਰੋ ਮਸ਼ੀਰੋ ਤੁਹਾਡੇ ਚੋਂ ਕੌਣ ਏ ਜਿਹੜਾ ਬਲਕੀਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹਦਾ ਤਖਤ ਲੈ ਆਵੇਗਾ ਹੁਣ ਮਹੀਨਿਆਂ ਦਾ ਪੰਧ ਤੇ ਸ਼ਹਜ਼ਾਦੀ ਬਲਕੀਸ ਦੇ ਬਿਲਕੁਲ ਕੋਲ ਆ ਗਈ ਤਿੰਨ ਮੀਲ ਦੇ ਫਾਸਲੇ ਤੇ ਨਬੀ ਸੁਲੇਮਾਨ ਆਉਂਦੇ ਨੇ ਕੌਣ ਜਿਹੜਾ ਉਹਦਾ ਤਖਤ ਲੈ ਕੇ ਆਏਗਾ ਅੱਲਾ ਦਾ ਕੁਰਾਨ ਬੜਾ ਵੱਡਾ ਜਿਨ ਬੋਲਿਆ ਬੜਾ ਤਾਕਤਵਰ ਜਿਨ ਬੋਲਿਆ ਅੱਲਾ ਦਾ ਕੁਰਾਨ ਦਾ ਇਫਰੀ ਤੁਮ ਮਿਨਲ ਜਿਨ ਇੱਕ
ਬੁੱਢੇ ਬੋਲਿਆ ਪਹਾੜ ਜਿੱਡਾ ਜਿਨ ਬੋਲਿਆ ਆਂਦਾ ਹਜ਼ਰਤ ਜੀ ਮੈਂ ਤਖਤ ਲੈ ਕੇ ਆਵਾਂਗਾ ਨਬੀ ਸੁਲੇਮਾਨ ਨੇ ਕਿੰਨੀ ਦੇਰ ਅੰਦਰ ਲਿਆਏਗਾ ਕਿੰਨੇ ਚਿਰ ਅੰਦਰ ਤਖਤ ਲੈ ਕੇ ਆਏਗਾ ਸੁਲੇਮਾਨ ਨਬੀ ਨੂੰ ਇਹ ਜਿਨ ਕਹਿਣ ਲੱਗਾ ਹਜ਼ਰਤ ਜੀ ਜਿੰਨੀ ਦੇਰ ਤੁਹਾਡੀ ਇਹ ਕਚਹਿਰੀ ਲੱਗੀ ਏ ਤੁਹਾਡੇ ਇੱਥੋਂ ਉੱਠਣ ਤੋਂ ਪਹਿਲਾਂ ਪਹਿਲਾਂ ਮੈਂ ਤਖਤ ਲੈ ਆਵਾਂਗਾ ਸੁਲੇਮਾਨ ਨਬੀ ਆਉਂਦੇ ਇੰਨੀ ਦੇਰ ਉਹ ਤੇ ਕੋਲ ਆ ਗਈ ਏ ਇਸ ਤੋਂ ਵੀ ਪਹਿਲਾਂ ਤਖਤ ਚਾਹੀਦਾ ਫਿਰ ਕੌਣ ਬੋਲਿਆ ਅੱਲਾ ਦਾ ਕੁਰਾਨ ਆਏ ਸੂਰਾ ਨਮਲ ਤੇ ਉਨੀਆਂ ਪਾਰਾ ਜੇ ਅੱਲਾ ਦਾ ਕੁਰਾਨ ਆਉਂਦਾ ਏ ਕਾਲ ਲਵੀ ਇੰਦਾ ਹੋਲ ਮੁਮਿਨਲ ਕਿਤਾਬ ਅਨਾਦੀ ਕਬੀ ਕਬਲਾ ਅਯਰ ਬੋਲਿਆ ਜਿਹਨੂੰ ਅੱਲਾ ਨੇ ਕਿਤਾਬ ਦਾ ਇਲਮ ਦਿੱਤਾ ਸੀ ਇੱਕ ਆਲਮ ਬੋਲਿਆ ਸੁਲੇਮਾਨ ਦੇ ਸਹਾਬੀਆਂ ਵਿੱਚੋਂ ਇੱਕ ਆਲਮ ਬੋਲਿਆ ਇੱਕ ਮੌਲਵੀ ਬੋਲਿਆ ਆਂਦਾ ਹਜ਼ਰਤ ਜੀ ਮੈਂ ਲੈ ਕੇ ਆਵਾਂਗਾ ਇੰਨੀ ਦੇਰ ਵਿੱਚ ਲਿਆਵਾਂਗਾ ਤੁਸੀਂ ਅੱਖ ਚਮਕੋ ਤੇ ਤਖਤ ਸਾਹਮਣੇ ਹੋਏਗਾ ਜਾਂ ਤੁਸੀਂ ਪਿਛਾ ਮੂੰਹ ਕਰਕੇ ਗਾਂ ਵੇਖੋ ਤਖਤ ਤੁਹਾਡੇ ਅੱਗੇ ਹੋਏਗਾ ਸੁਲੇਮਾਨ ਨਬੀ ਨੂੰ ਆਲਮ ਕਹਿਣ ਲੱਗਾ ਕੌਣ ਸੁਲੇਮਾਨ ਨਬੀ ਦਾ ਵਜ਼ੀਰਾਂ ਵਿੱਚੋਂ ਤੇ ਸਾਡੇ ਕੋਲ ਤੁਹੀਂ ਨਹੀਂ ਆਲਮਾਂ ਦੀ ਏ ਗੁਸਤਾਖੀ ਆਲਮਾਂ ਦੀ ਏ ਅਸੀਂ ਨਮਾਜ਼ਾਂ ਜਿਹਦੇ ਪਿੱਛੇ ਪੜਨੀਆਂ ਨੇ ਗਿਲਾ ਵੀ ਉਹਦਾ ਕਰਨਾ ਹੈ ਜਿਹਦੇ ਕੋਲੋਂ ਜਨਾਜ਼ੇ ਪੜਵਾਉਣੇ ਨੇ ਜਿਹਦੇ ਕੋਲੋਂ ਕੰਨਾਂ 'ਚ ਬਾਂਗਾਂ ਗਵਾਉਣੀਆਂ ਨੇ ਜਿਹਦੇ ਕੋਲੋਂ ਖੁਸ਼ੀਆਂ ਗਮੀਆਂ ਜਿਹਦੇ ਪੇਟੇ ਪਾਈਆਂ ਨੇ ਜਿਹਨੇ ਸਭ ਕੁਝ ਮਰਨ ਤੋਂ ਜੀਵਨ ਤੋਂ ਮਰਨ ਤੱਕ ਕਰਨਾ ਉਹਦੇ ਨਾਲ ਦੁਸ਼ਮਣੀਆਂ ਤੇ ਗਿਲਾ ਵੀ ਉਹਦਾ ਹੀ ਕਰਨਾ ਹੈ ਨਮਾਜ਼ਾਂ ਉਹਦੇ ਪਿੱਛੇ ਜੁਮਾ ਉਹਦੇ ਪਿੱਛੇ ਈਦਾਂ ਉਹਦੇ ਪਿੱਛੇ ਬਾਲ ਜੰਮੇ ਤੇ ਬਾਂਗ ਉਹ ਦੇਵੇ ਬਾਲ ਜਵਾਨ ਹੋਵੇ ਤੇ ਨਿਕਾਹ ਉਹ ਪੜਾਵੇ ਮਰੇ ਤੇ ਜਨਾਜ਼ਾ ਉਹ ਪੜਾਵੇ ਦੁਸ਼ਮਣੀਆਂ ਵੀ ਉਹਦੇ ਨਾਲ ਹੀ ਨੇ ਡਰ ਜਾ ਰੱਬ ਕੋਲੋਂ ਡਰ ਜਾ ਉਲਾਮਾ ਦੀ ਬੇਇੱਜ਼ਤੀ ਹਾਫਿਜ਼ ਮੁਹੰਮਦ ਲਖਵੀ ਰਹਿਮਤੁਲਲਾਹ ਨੇ ਕਿਹੜੇ ਯਾਦ ਆ ਗਿਆ ਉਹਨਾਂ ਨੇ ਲਿਖਿਆ ਖਾਸ ਕਰਕੇ ਪੰਜਾਬ ਦੇ ਬਾਰੇ ਚ ਆਂਦੇ ਨੇ ਵਿੱਚ ਪੰਜਾਬ ਨਾ ਕਦਰ ਆਲਮ ਦੀ ਵਿੱਚ ਪੰਜਾਬ ਨਾ ਕਦਰ ਆਲਮ ਦੀ ਤੇ ਸੇਬੀਆਂ ਵਾਂਗੋ ਜਾਣ ਹੱਕ ਹਕੂਕ ਜੋ ਕਮੀਆਂ ਵਾਲੇ ਤੇ ਇਹਨਾਂ ਜ਼ਿੰਮੇ ਪਾਵਨ ਅੱਗੇ ਕੀ ਆਉਂਦੇ ਨੇ ਆਲਮ ਦੀ ਇੱਜ਼ਤ ਉੱਤੇ ਐਬ ਜੋ ਧਰੇਗਾ ਆਲਮ ਦੀ ਇੱਜ਼ਤ ਉੱਤੇ ਐਬ ਜੋ ਧਰੇਗਾ ਸਦਰ ਨਾਸਰ ਦੇ ਵਾਂਗੋ ਜ਼ਾਲਮ ਤੜਫਦਾ ਮਰੇਗਾ ਕਰੂਨ ਦੇ ਵਾਂਗੋ ਜ਼ਾਲਮ ਕਰੂਨ ਦੇ ਵਾਂਗੋ ਅੱਲਾ ਉਸ ਜ਼ਾਲਮ ਨੂੰ ਫੜੇਗਾ ਸੀ ਕੀਤੀ ਤੋਹੀਨ ਜਿੰਨੇ ਮੂਸਾ ਦੀ ਸ਼ਾਨ ਦੀ ਪਰ ਆਲਮ ਦੀ ਇੱਜ਼ਤ ਲੋਕੋ ਇੱਜ਼ਤ ਇਸਲਾਮ ਦੀ ਕਦਰ ਕਰਿਆ ਕਰੇ ਨਾ ਲੋਕਾਂ ਦੀ ਇੱਜ਼ਤ ਕਰਿਆ ਕਰੇ ਨਾ ਲੋਕਾਂ ਦੀ ਇਹਨਾਂ ਦੇ ਵਕਾਰ ਦਾ ਖਿਆਲ ਕਰਿਆ ਕਰ ਇਹਨਾਂ ਦੀ ਇੱਜ਼ਤ ਅਬਰੂ ਦਾ ਖਿਆਲ ਕਰਿਆ ਕਰ ਇਹਨਾਂ ਦੇ ਰਹਿਣ ਸਹਿਣ ਦਾ ਖਿਆਲ ਕਰਿਆ ਕਰ ਕੱਲ ਮੁਸਰ ਅੱਗੇ ਗੱਲ ਮੁਕਾਵਾਂ ਟਾਈਮ ਖਤਮ ਹੋ ਚੱਲਿਆ ਅੱਲਾ ਦੇ ਨਬੀ ਸੁਲੇਮਾਨ ਦੀ ਅਦਾਲਤ ਵਿੱਚੋਂ ਸੁਲੇਮਾਨ ਨਬੀ ਦੇ ਵਜ਼ੀਰਾਂ ਦੇ ਵਿੱਚੋਂ ਇੱਕ ਆਲਮ ਬੋਲਿਆ ਆਂਦਾ ਹਜ਼ਰਤ ਜੀ ਮੈਂ ਲੈ ਕੇ ਆਵਾਂਗਾ ਇਹ ਸੁਲੇਮਾਨ ਨਬੀ ਕੋਲੋਂ ਪਿੱਛੇ ਹਟਿਆ ਤੇ ਲੋਗੋ ਇਹਨੇ ਇਹ ਨਹੀਂ ਆਖਿਆ ਮੈਂ ਲੈ ਕੇ ਆਵਾਂਗਾ ਮੇਰੇ ਚ ਬੜੀਆਂ ਤਾਕਤਾਂ ਨੇ ਮੇਰੇ ਚ ਬੜਾ ਕਮਾਲ ਏ ਆਂਦਾ ਏ ਅੱਲਾ ਤੂੰ ਹੀ ਲਿਆ ਸਕਨਾ ਏ ਅੱਲਾ ਤੇਰੇ ਕੁੰਨ ਅੰਦਰ ਬੜੀਆਂ ਤਾਕਤਾਂ ਨੇ ਤੇਰੇ ਕੁੰਨ ਅੰਦਰ ਬੜੀਆਂ ਪਾਵਰਾਂ ਨੇ ਅੱਲਾ ਮੈਂ ਨਹੀਂ ਲਿਆ ਸਕਦਾ ਜੇ ਤੂੰ ਲਿਆਵੇਂ ਤੇ ਝੱਟ ਵਿੱਚ ਹੀ ਲੈ ਆਵੇਂਗਾ ਅੱਲਾ ਮੈਂ ਤੇਰਾ ਬੰਦਾ ਦੁਆ ਕਰਨਾ ਵਾ ਅੱਲਾ ਸੁਲੇਮਾਨ ਦੇ ਸਾਹਮਣੇ ਬਲਕੀਸ ਦਾ ਤਖਤ ਹੋਵੇ
ਮਰਦੇ ਸਿੰਘ ਨੇ ਲਿਖਿਆ ਇਹਨੇ ਅਜੇ ਦੁਆ ਕੀਤੀ ਹੈ ਤਖ਼ਤ ਸੁਲੇਮਾਨ ਦੇ ਸਾਹਮਣੇ ਸੀ ਤੇ ਵੇਖ ਕੇ ਕੀ ਆਂਦਾ ਹਾਜ਼ਾ ਮਿਨ ਫਜ਼ਲਿ ਰੱਬੀ ਇਹਨੇ ਆਖਿਆ ਮੇਰਾ ਕਮਾਲ ਹੈ ਇਹ ਨਹੀਂ ਆਖਿਆ ਮੈਂ ਬੜਾ ਲਾਮਾ ਵਾਂ ਇਹ ਨਹੀਂ ਆਖਿਆ ਮੈਂ ਬੜਾ ਮੁਫਤੀ ਵਾਂ ਇਹ ਨਹੀਂ ਆਖਿਆ ਮੈਂ ਆਪਦੇ ਇਲਮ ਦੇ ਸਿਰ ਤੇ ਮੰਗਵਾਇਆ ਨਹੀਂ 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 ਆਂਦੇ ਨੇ ਹਾਜ਼ਾ ਮਿਨ ਫਜ਼ਲਿ ਰੱਬੀ ਇਹ ਸਾਰਾ ਮੇਰੇ ਅੱਲਾ ਦਾ ਕਮਾਲ ਏ ਇਹ ਸਾਰਾ ਮੇਰੇ ਅੱਲਾ ਦਾ ਫਜ਼ਲ ਏ ਮਾਨ ਮੁਹੱਦਸੀ ਨੇ ਲਿਖਿਆ ਇਹਦੇ ਕੋਲ ਇਸਮੇ ਆਜ਼ਮ ਸੀ ਜਿਹੜਾ ਪੜ੍ਹ ਕੇ ਨੇ ਦੁਆ ਕੀਤੀ ਸੀ ਜ਼ਿੰਦਗੀ ਰਹੀ ਤੇ ਇਨਸ਼ਾਅੱਲਾ ਇੱਕ ਜੁਮਾ ਇਸਮੇ ਆਜ਼ਮ ਤੇ ਵੀ ਪੜਾਵਾਂਗੇ ਅੱਲਾ ਨੇ ਤੌਫੀਕ ਦਿੱਤੀ ਅਨ ਕਰੀਬ ਇਨਸ਼ਾਅੱਲਾ ਇੱਕ ਜੁਮਾ ਮੈਂ ਪੜਾਵਾਂਗਾ ਇਸਮੇ ਆਜ਼ਮ ਤੇ ਵੀ ਕਿ ਇਸਮੇ ਆਜ਼ਮ ਉਹ ਕਿਹੜੇ ਲਫ਼ਜ਼ ਨੇ ਕਿਹੜੇ ਹਰਫ ਨੇ ਜਿਹੜੇ ਅੱਲਾ ਨਾਲ ਬੰਦਾ ਹਮ ਕਲਾਮ ਹੋਵੇ ਤੇ ਬੜੇ ਅੱਲਾ ਉਹਦੀਆਂ ਦੁਆਵਾਂ ਰੱਦ ਨਹੀਂ ਕਰਦਾ ਅੱਲਾ ਕੀ ਉਹਨੂੰ ਇਨਾਮ ਦਿੰਦੇ ਨੇ ਲੋਕ ਜਦੋਂ ਬਲਕੀਸ ਦਾ ਤਖ਼ਤ ਸੁਲੇਮਾਨ ਦੇ ਸਾਹਮਣੇ ਆਇਆ ਏ ਤੇ ਸੁਲੇਮਾਨ ਨਬੀ ਨੇ ਕਹਿ ਦਿੱਤਾ ਏ ਕਾਲਾ ਨਕੀਰੋ ਦਾ ਜਦੋਂ ਸੁਲੇਮਾਨ ਨਬੀ ਨੇ ਉਹਦਾ ਤਖ਼ਤ ਸਾਹਮਣੇ ਆਇਆ ਤੇ ਨਬੀ ਸੁਲੇਮਾਨ ਆਦੇ ਨੇ ਇਹਦੇ ਵਿੱਚੋਂ ਕੁਝ ਚੀਜ਼ਾਂ ਲਾ ਲਵੋ ਕੁਝ ਲਾ ਦੇਵੋ ਇਹਦੇ ਚ ਤਬਦੀਲੀਆਂ ਕਰ ਦੇਵੋ ਕੋਈ ਚੀਜ਼ਾਂ ਦੇ ਕੋਲੋਂ ਲਾ ਦੇਵੋ ਤੇ ਕੁਝ ਇਹਦੀਆਂ ਲਾ ਦੇਵੋ ਕੋਈ ਸੱਜੇ ਖੱਬੇ ਕਰ ਦਿਓ ਇਹਦੇ ਚ ਤਬਦੀਲੀਆਂ ਕਰ ਦਿਓ ਕਿਉਂ ਸੁਲੇਮਾਨ ਨਬੀ ਵੇਖਣਾ ਚਾਹੁੰਦੇ ਨੇ ਇਹ ਜਦੋਂ ਚੱਲਦਿਆਂ ਚੱਲਦਿਆਂ ਸੁਲੇਮਾਨ ਨਬੀ ਦੇ ਕੋਲ ਆਈਏ ਪਹਿਲਾ ਸਵਾਲ ਸੁਲੇਮਾਨ ਨਬੀ ਨੇ ਇਹ ਹੀ ਕੀਤਾ ਏ ਨੀ ਬਲਕੀ ਸ਼ਹਿਜ਼ਾਦੀ ਮੈਨੂੰ ਦੱਸਣਾ ਤਖ਼ਤ ਤੇਰਾ ਹੀ ਏ ਤੂੰ ਬੜੀ ਸਿਆਣੀ ਸੀ ਕਹਿਣ ਲੱਗੀ ਜੇ ਮੇਰਾ ਨਹੀਂ ਤੇ ਉਹਦੇ ਵਰਗਾ ਜ਼ਰੂਰ ਏ ਪਹਿਲੀ ਗੱਲ ਤਾਂ ਇਹ ਵੇ ਕੇ ਹੋਈ ਹੋਈ ਏ ਜੇ ਉਹ ਨਹੀਂ ਤਬਦੀਲੀ ਜੋ ਹੋਈ ਸੀ ਉਹਦੇ ਚ ਆਂਦੀ ਏ ਜੇ ਉਹ ਨਹੀਂ ਤੇ ਉਹਦੇ ਵਰਗਾ ਜ਼ਰੂਰ ਏ ਜਦੋਂ ਮੁਸਲਮਾਨ ਹੋ ਕੇ ਮਤੀ ਹੋਏ ਨੇ ਫਰਮਾ ਬਦਾ ਰਹੇ ਨੇ ਨਬੀ ਸੁਲੇਮਾਨ ਦੇ ਸਹਾਬੀਆਂ ਚ ਰਲ ਗਈ ਏ ਹੁਣ ਨਬੀ ਸੁਲੇਮਾਨ ਇੱਕ ਰਵਾਇਤ ਦੇ ਮੁਤਾਬਕ ਇਹਦੇ ਨਾਲ ਸ਼ਾਦੀ ਕਰਨਾ ਚਾਹੁੰਦੇ ਨੇ ਪਰ ਸ਼ੈਤਾਨ ਜਿਨ੍ਹਾਂ ਨੇ ਨਬੀ ਸੁਲੇਮਾਨ ਨੂੰ ਕਹਿ ਦਿੱਤਾ ਏ ਹਜ਼ਰਤ ਜੀ ਇਹਦੇ ਨਾਲ ਸ਼ਾਦੀ ਨਾ ਕਰਿਆ ਜੇ ਇਹਦੀਆਂ ਲੱਤਾਂ ਤੇ ਵੱਡੇ ਵੱਡੇ ਵਾਲ ਜੇ ਇਹਦੇ ਤੇ ਪੈਰ ਹੀ ਪੁੱਠੇ ਜੇ ਜਿਵੇਂ ਡੰਗਰਾਂ ਦੇ ਜਾਨਵਰਾਂ ਦੇ ਖੁਰ ਹੁੰਦੇ ਨੇ ਇਵੇਂ ਦੇ ਪੈਰ ਜੇ ਇਹਦੇ ਨਾਲ ਸ਼ਾਦੀ ਨਾ ਕਰਿਆ ਜੇ ਨਬੀ ਸੁਲੇਮਾਨ ਨੇ ਹੁਣ ਤਹਿਕੀਕ ਕਰਨੀ ਏ ਉਹਨੂੰ ਇਸ ਗੱਲ ਦੀ ਤਹਿਕੀਕ ਤੇ ਪਰਖ ਕਰਨੀ ਏ ਨਬੀ ਸੁਲੇਮਾਨ ਨੇ ਜਿਨ੍ਹਾਂ ਨੂੰ ਹੁਕਮ ਦਿੱਤਾ ਏ ਇੱਕ ਜਲਦੀ ਦੇ ਨਾਲ ਪਾਣੀ ਦਾ ਤਲਾਬ ਬਣਾਉਣਾ ਉਸ ਤਲਾਬ ਦੇ ਉੱਤੇ ਇੱਕ ਸ਼ੀਸ਼ੇ ਦਾ ਮਹੱਲ ਬਣਾ ਦੇਵਾਉਣਾ ਉਹ ਸ਼ੀਸ਼ੇ ਦੇ ਮਹੱਲ ਦੇ ਥੱਲੇ ਮੱਛੀਆਂ ਤੇ ਪਾਣੀ ਦੇ ਜਾਨਵਰ ਛੱਡ ਦੇਵੋ ਉਹ ਸ਼ੀਸ਼ੇ ਦੇ ਮਕਾਨ ਦੇ ਅੰਦਰ ਅਗਲੀ ਨੁੱਕਰ ਅੰਦਰ ਸੁਲੇਮਾਨ ਨਬੀ ਬਹਿ ਗਏ ਨੇ ਤੇ ਆਵਾਜ਼ ਦਿੱਤੀ ਨੀ ਮਲਕਾ ਸ਼ਹਿਜ਼ਾਦੀਏ ਅੱਗੇ ਮੇਰੇ ਕੋਲ ਆ ਜਾ ਜਦੋਂ ਸ਼ਹਿਜ਼ਾਦੀ ਬਲਕੀਸ ਅੱਗੇ ਜਾਣ ਲੱਗੀ ਏ ਉਹ ਸ਼ੀਸ਼ੇ ਦੇ ਕਮਰੇ ਅੰਦਰ ਦਾਖਲ ਹੋਣ ਲੱਗੀ ਏ ਥੱਲੇ ਪਾਣੀ ਏ ਉੱਤੇ ਸ਼ੀਸ਼ੇ ਦਾ ਕਮਰਾ ਏ ਪਤਾ ਨਹੀਂ ਸੀ ਲੱਗਦਾ ਪਾਣੀ ਏ ਕਿ ਸ਼ੀਸ਼ਾ ਏ ਉਹ ਬਲਕੀਸ ਸ਼ਹਿਜ਼ਾਦੀ ਨੇ ਇੰਜ ਕਰਕੇ ਆਪਣਾ ਕਪੜਾ ਸ਼ਲਵਾਰ ਆਪਣੀ ਤਾਂ ਕੀਤੀ ਏ ਕਿ ਪਾਣੀ ਅੰਦਰ ਜੋ ਦਾਖਲ ਹੋਣ ਲੱਗੀਆਂ ਜਦੋਂ ਕਪੜਾ ਤਾਂ ਕੀਤਾ ਸੁਲੇਮਾਨ ਨਬੀ ਨੇ ਵੇਖ ਲਿਆ ਏ ਤਹਿਕੀਕ ਹੋ ਗਈ ਏ ਇਹਦੇ ਵੀ ਪੈਰ ਵੀ ਸਿੱਧੇ ਨੇ ਵਾਲ ਵੀ ਲੱਗਾ ਤੇ ਵੱਡੇ ਵੱਡੇ ਨਹੀਂ ਹੈਗੇ ਧਿਆਨ ਨੇ ਬੀਬੀ ਅੱਗੇ ਆ ਜਾ ਉਵੇਂ ਹੀ ਆ ਜਾ ਕਪੜਾ ਤਾਂ ਕਰਨ ਦੀਆਂ ਲੋੜਾਂ ਨਹੀਂ ਇਹ ਅਸੀਂ ਕਮਰਾ ਹੀ ਇੰਜ ਦਾ ਬਣਾ ਛੱਡਿਆ ਇਹ ਤੇ ਸ਼ੀਸ਼ੇ ਦਾ ਮਕਾਨ ਬਣਿਆ ਫਿਰ ਇੱਕ ਮੁਰਖੀ ਨੇ ਲਿਖਿਆ ਬਾਜ਼ਿਆਂ ਨੇ ਲਿਖਿਆ ਕਿ ਸੁਲੇਮਾਨ ਨਬੀ ਨੇ ਇਹਦੇ ਨਾਲ ਸ਼ਾਦੀ ਕਰ ਲਈ ਹੈ ਇਹਨੂੰ ਇਖਤਿਆਰਾ ਦੇ ਕੇ ਮੁਲਕੇ ਸਭਾ ਅੰਦਰ ਹੀ ਘੱਲ ਦਿੱਤਾ ਹੈ ਜਾ ਬਲਕੀਸ ਤੂੰ ਉੱਥੇ ਹੀ ਰਹਿ ਜਿੱਥੇ ਪਹਿਲੇ ਰਹਿੰਦੀ ਸੈਨ
ਮਹੀਨੇ ਦੇ ਅੰਦਰ ਤਿੰਨ ਦਿਨ ਸੁਲੇਮਾਨ ਨਬੀ ਬਲਕੀਸ ਦੇ ਕੋਲ ਰਿਹਾ ਕਰਦੇ ਸਨ। ਹਰ ਮਹੀਨੇ ਹਵਾ ਨੂੰ ਹੁਕਮ ਦਿੰਦੇ, ਹਵਾ ਤੰਗ ਚੁੱਕਦੀ ਤੇ ਸੁਲੇਮਾਨ ਨੂੰ ਸਭਾ ਮੁਲਕ ਅੰਦਰ ਲੈ ਜਾਂਦੀ। ਉੱਥੇ ਤਿੰਨ ਦਿਨ ਨਬੀ ਸੁਲੇਮਾਨ ਰਹਿੰਦੇ। ਸੁਲੇਮਾਨ ਦੀਆਂ ਬੀਵੀਆਂ ਕਿੰਨੀਆਂ ਨੇ? ਰਵਾਇਤ ਅੰਦਰ ਆਉਂਦਾ 1000 ਬੀਵੀ ਸੁਲੇਮਾਨ ਨਬੀ ਦੀ ਏ, 300 ਬੀਵੀ ਤੇ 700 ਲੌਂਡੀ। ਲੌਂਡੀਆਂ ਵੀ ਬੀਵੀਆਂ ਹੀ ਹੋਇਆ ਕਰਦੀਆਂ ਨੇ। 1000 ਬੀਵੀ ਸੁਲੇਮਾਨ ਨਬੀ ਦੀ ਏ। ਕਿਹੜੇ ਵੇਲੇ ਗੱਲ ਯਾਦ ਆਈ? ਮੇਰੇ ਪੈਗੰਬਰ ਦੀ ਹਦੀਸ ਯਾਦ ਆ ਗਈ, ਮੇਰੇ ਤੇਰੇ ਪਾਕ ਪੈਗੰਬਰ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ। ਮੇਰੇ ਆਕਾ ਫਰਮਾਉਂਦੇ ਨੇ, ਸੁਲੇਮਾਨ ਨਬੀ ਨੇ ਇੱਕ ਦਿਨ ਕਿਹਾ ਸੀ, ਮੈਂ ਅੱਜ ਆਪਣੀ 1000 ਬੀਵੀ ਦੇ ਕੋਲ ਜਾਵਾਂਗਾ, 1000 ਬੱਚਾ ਪੈਦਾ ਹੋਏਗਾ, ਘਰ ਦੀਆਂ ਫੌਜਾਂ ਬਣ ਜਾਣਗੀਆਂ, ਲਸ਼ਕਰ ਮੰਗਵਾਉਣੇ ਨਹੀਂ ਪੈਣਗੇ, ਘਰ ਦੀਆਂ ਫੌਜਾਂ ਬਣ ਜਾਣਗੀਆਂ। ਪਰ ਆਕਾ ਫਰਮਾਉਂਦੇ ਨੇ, ਮੇਰੇ ਵੀਰ ਸੁਲੇਮਾਨ ਨੂੰ ਇਨਸ਼ਾਲਾ ਆਖਣੀ ਯਾਦ ਨਹੀਂ ਸੀ ਰਹਿ ਗਈ, ਇਨਸ਼ਾਲਾ ਦਾ ਚੇਤਾ ਭੁੱਲ ਗਿਆ ਸੀ, ਤੇ ਅੱਲਾ ਨੇ 1000 ਬੱਚਾ ਨਹੀਂ ਸੀ ਦਿੱਤਾ। ਕੋਈ ਕਈਆਂ ਚੋਂ ਬੱਚੇ ਹੋਏ ਤੇ ਕਈਆਂ ਚੋਂ ਨਾ ਹੋਏ। ਆਕਾ ਫਰਮਾਉਂਦੇ ਨੇ, ਅਗਰ ਮੇਰਾ ਵੀਰ ਸੁਲੇਮਾਨ ਇਨਸ਼ਾਲਾ ਕਹਿ ਦਿੰਦੇ ਤੇ ਅੱਲਾ ਨੇ 1000 ਬੱਚਾ ਹੀ ਦੇ ਦੇਣਾ ਸੀ। ਤੁਸੀਂ ਵੀ ਗੱਲ ਕਰਨ ਲੱਗਿਆਂ ਇਨਸ਼ਾਲਾ ਕਹਿ ਲਿਆ ਕਰੋ। ਇੱਕ ਵਾਰੀ ਮੇਰੇ ਨਬੀ ਨੂੰ ਵੀ ਇਨਸ਼ਾਲਾ ਦਾ ਚੇਤਾ ਭੁੱਲ ਗਿਆ ਸੀ, ਤੇ 18 ਦਿਨ ਵਹੀ ਬੰਦ ਹੋ ਗਈ ਸੀ, ਮੱਕੇ ਵਾਲਿਆਂ ਦੀਆਂ ਗੱਲਾਂ ਸੁਣਨੀਆਂ ਪੈ ਗਈਆਂ, ਮੱਕੇ ਵਾਲਿਆਂ ਦੇ ਤਾਨੇ ਸੁਣਨੇ ਪੈ ਗਏ, ਇਨਸ਼ਾਲਾ ਨਹੀਂ ਆਖੀ ਤੇ 18 ਦਿਨ ਵਹੀ ਬੰਦ ਹੋ ਗਈ। ਗੱਲ ਮੁਕਾਵਾਂ ਤੇ ਸਿਰੇ ਲਾਵਾਂ, ਨਬੀ ਸੁਲੇਮਾਨ ਦੀ ਜ਼ਿੰਦਗੀ ਅੰਦਰ ਚੱਲਦਿਆਂ ਚੱਲਦਿਆਂ ਫਿਰ ਦਿਲ ਕਰ ਪਿਆ ਕਿ ਮੈਂ ਇੱਕ ਮਸਜਿਦ ਵੀ ਬਣਵਾ ਲਵਾਂ, ਮੈਂ ਇਕੱਲਾ ਆਲੀਸ਼ਾਨ ਘਰ ਬਣਵਾ ਦੇਵਾਂ, ਮਸਜਿਦ ਬਣਵਾ ਦੇਵਾਂ। ਤੇ ਜਦੋਂ ਮਸਜਿਦ ਦਾ ਇਰਾਦਾ ਕੀਤਾ ਏ, ਤੇ ਕਿਹੜੀ ਮਸਜਿਦ ਬਣਵਾਈ ਜਿਹਦਾ ਨਾਮ ਅਕਸਾ ਮਸਜਿਦ ਏ? ਅੱਜ ਤੇ ਬੱਚਾ ਬੱਚਾ ਵੀ ਅਕਸਾ ਮਸਜਿਦ ਨੂੰ ਜਾਣਦਾ ਏ। ਉਹ ਵੱਖਰੀ ਗੱਲ, ਮੁਸਲਮਾਨਾਂ ਦੇ ਕਬਜ਼ੇ ਅੰਦਰ ਨਹੀਂ। ਅੱਲਾ ਦੁਆ ਕਰੋ, ਅੱਲਾ ਬੈਤੁਲ ਮੁਕੱਦਸ ਨੂੰ ਆਜ਼ਾਦ ਫਰਮਾਏ, ਅੱਲਾ ਨਾ ਯਹੂਦੀਆਂ ਬੇਈਮਾਨਾਂ ਕੋਲੋਂ ਮਸਜਿਦ ਕਿਬਲਾ ਅਵਲ ਮਸਜਿਦ ਅਕਸਾ ਨੂੰ ਆਜ਼ਾਦੀਆਂ ਅਤਾ ਫਰਮਾਏ। ਸਾਡੀ ਜਮਾਤ ਵੀ ਏ, ਅਸੀਂ ਤਾਕਤ ਵੀ ਏ ਸਾਡੇ ਕੋਲ, ਅਸਲਾ ਵੀ ਹੈ ਸਾਡੇ ਕੋਲ, ਬਸ ਸਾਡੇ ਅੰਦਰ ਇਮਾਨ ਦੀਆਂ ਕਮਜ਼ੋਰੀਆਂ ਨੇ, ਵਰਨਾ ਕਦੇ ਦਾ ਬੈਤੁਲ ਮੁਕੱਦਸ ਫਤਿਹ ਕਰ ਲੈਂਦੇ। ਹਜ਼ਰਤ ਉਮਰ ਦੇ ਦੌਰ ਅੰਦਰ ਜੋ ਹੋ ਗਿਆ ਸੀ, ਬਗੈਰ ਲੜਾਈ ਤੋਂ ਫਤਿਹ ਹੋ ਗਿਆ, ਅੱਜ ਵੀ ਸਾਰੇ ਵਸਾਇਲ ਮੌਜੂਦ ਨੇ, ਸਿਰਫ ਇਮਾਨ ਕੱਚੇ ਨੇ, ਇਮਾਨ ਦੀਆਂ ਕਮਜ਼ੋਰੀਆਂ ਨੇ, ਹੋਰ ਕੁਝ ਵੀ ਨਹੀਂ ਹੈਗਾ। ਅੱਲਾ ਬਸ ਬੈਤੁਲ ਮੁਕੱਦਸ ਨੂੰ ਆਜ਼ਾਦੀਆਂ ਅਤਾ ਫਰਮਾਏ। ਲੋਕੋ ਦੇ ਅੰਦਰ ਅੱਜ ਮੁਸਲਮਾਨ ਨਮਾਜ਼ ਪੜ੍ਹਨ ਜਾਣ ਤੇ ਉੱਥੇ ਲੋਕਾਂ ਨੂੰ ਜ਼ਿਬਾ ਕਰ ਦਿੱਤਾ ਜਾਂਦਾ। ਸੁਲੇਮਾਨ ਨਬੀ ਨੇ ਬਣਵਾਉਣੀ ਸ਼ੁਰੂ ਕਰ ਦਿੱਤੀ ਹੈ, ਦੁਨੀਆ ਦੀ ਦੂਸਰੀ ਮਸਜਿਦ ਏ ਮਸਜਿਦ ਅਕਸਾ। ਪਹਿਲੀ ਦੁਨੀਆ ਤੇ ਮਸਜਿਦ ਬੈਤੁੱਲਾ ਬਣਿਆ ਜੇ, ਉਹਦੇ ਤੋਂ ਬਾਅਦ ਦੂਸਰੀ ਮਸਜਿਦ ਜਿਹੜੀ ਦੁਨੀਆ ਤੇ ਬਣੀ ਹੈ ਉਹ ਮਸਜਿਦ ਅਕਸਾ ਬੈਤੁਲ ਮੁਕੱਦਸ ਜੇ, ਮੁਸਲਮਾਨਾਂ ਦਾ ਕਿਬਲਾ ਅਵਲ ਜੇ। ਪਹਿਲਾ ਮੁਸਲਮਾਨਾਂ ਦਾ ਕਿਬਲਾ ਏ, ਮੁਸਲਮਾਨ ਪਹਿਲੇ ਬੈਤੁਲ ਮੁਕੱਦਸ ਵਜੇ ਮੂੰਹ ਕਰਕੇ ਨਮਾਜ਼ ਪੜ੍ਹਦੇ ਸਨ। ਮੇਰੇ ਨਬੀ ਇੱਕ ਦਿਨ ਨਮਾਜ਼ ਪੜ੍ਹਦੇ ਪੈ ਰਹੇ, ਨਮਾਜ਼ ਪੜ੍ਹਦਿਆਂ ਪੜ੍ਹਦਿਆਂ ਹੀ ਇੰਜ ਕਰਕੇ ਚਿਹਰਾ ਤਾਂ ਕੀਤਾ, ਆਂਦੇ ਨੇ ਅੱਲਾ ਸਾਡਾ ਕਿਬਲਾ ਤੇ ਬੈਤੁੱਲਾ ਹੋਣਾ ਚਾਹੀਦਾ ਏ। ਵਾਹ ਸੋਹਣਿਆ, ਕਿੰਨੀਆਂ ਸ਼ਾਨਾਂ ਤੇਰੀਆਂ ਨੇ, ਤੇਰਾ ਚਿਹਰਾ ਉੱਠੇ ਤੇ ਰੱਬ ਕਿਬਲਾ ਹੀ ਬਦਲ ਕੇ ਰੱਖ ਦੇਵੇ। ਮੇਰੇ ਅੱਲਾ ਨੇ ਆਵਾਜ਼ ਦਿੱਤੀ, ਸੋਹਣਿਆ ਨਮਾਜ਼ ਦਾ ਸਲਾਮ ਬਾਅਦ ਵਿੱਚ ਫੇਰਿਆ ਦੇ, ਪਹਿਲੇ ਪਾਸਾ ਬਦਲ ਕੇ ਮੂੰਹ ਬੈਤੁੱਲਾ ਵੱਲੇ ਕਰ ਲਵੋ। ਹੁਣ ਮਸਜਿਦ ਅਕਸਾ ਬਣਨ ਲੱਗ ਪਈ ਏ, ਨਬੀ ਸੁਲੇਮਾਨ ਨੇ ਜਿਨ੍ਹਾਂ ਨੂੰ ਹੁਕਮ ਦੇ ਦਿੱਤਾ ਏ, ਜਿਨ੍ਹਾਂ ਐਸੇ ਐਸੇ ਪੱਥਰ ਲੈ ਕੇ ਆਉਣਾ, ਐਸੇ ਐਸੇ ਸਮੁੰਦਰ ਦੀਆਂ ਗਹਿਰਾਈਆਂ ਚੋਂ ਕੱਢ ਕੇ ਪੱਥਰ ਲਿਆਓ, ਜਿਹੜੇ ਰਾਤ ਦਾ ਟਾਈਮ ਹੋਵੇ ਤੇ ਚਮਕਦੇ ਹੋਣ, ਅੰਦਰ ਚਾਨਣ ਦੀਆਂ ਲੋੜਾਂ ਨਾ ਪੈਣ। ਉਦੋਂ ਬਿਜਲੀ ਬੈਟਰੀ ਲੈ ਸੋਲਰ ਦਾ ਦੌਰ ਨਹੀਂ ਸੀ, ਉਦੋਂ ਤੇ ਦੌਰ ਵੀ ਪਹਿਲੇ ਸਨ। ਸੁਲੇਮਾਨ ਨਬੀ ਆਉਂਦੇ ਨੇ, ਐਸੇ ਪੱਥਰ ਲੈ ਕੇ ਆਉਣਾ
کہ جنہ اندر چانن دی وی لوڑ نہ پوے سمندر دیاں گہرائیاں اندروں پتھر جن کڈ کڈ کے لے آ رہے نے جن پتھر کڈ کڈ کے لے آ رہے نے اوترو سلیمان نبی نو موت دا فیصلہ آ گیا لو مرنا تے سارے نہیں ہے ایتھے کسے نے تے رہنا کوئی نہیں ایتھوں آیا تے سارے جان واسطے نے میں تے تسیں سارے قبراں دا مالیاں ایتھے نہ کوئی آئے تے نہ کسے رہنا تے تے مولانا نے کہ آئے بس ابراہیم خلیل کتھے موسیٰ بن امام کریم کتھے اور ساڈے ہادی نبی کریم کتھے پر لا الہ الا اللہ او فانی چند دن جگتے جی گئے نے پھر موت پیالہ پی گئے نے اور سب یار مسافر تھی گئے نے پر لا الہ اسرائیل آگے آگے آدھے حضرت جی تیار ہو جاؤ اے تے نبیاں دی شانے اے تے نبیاں دا مقامے جنہاں نوں موتیاں تو پہلا دسیا جاندا سی حضرت جی تیار ہو جاؤ جویں واقعہ ملدا نبی موسیٰ دے کول اسرائیل آئے نے انسانی شکل اندر آ گئے آگے آدھے نے حضرت جی تیار ہو موسیٰ نبی نے تماچا ماریا تے اسرائیل دا آنا کڈ چھڈیا اے نبیاں نو پہلے دسیا جاندا پہلے انہاں نوں تلاواں دتیاں جاندیاں اودیاں اے تے شان تے مقام نبیاں دا اے سلیمان نبی کول اسرائیل آئے نے حضرت جی تیار ہو جاؤ موت دا ویلا آ گیا سلیمان نبیاں دے نال اسرائیل آ ویکھنا سامنے بیت المقدس بندا پیا ہے مسجد اقصا بندی پئی اے اگر میں ایتھے مر گیا اج ہی میں فوت ہو گیا جنہ نس جانا انہاں بھج جانا اے مسجد میری حضوری رہ جائے گی اے مسجد نہیں مکمل ہوئے گی آواز آئی سلیمان مسیتاں بنن نہ بنن کم ہون نہ ہون ساڈے کم اندر تبدیلیاں نہیں آ سکدیاں جیڑا موت دا ویلا لکھیا ایک منٹ وی وعدہ تے گھاٹا نہیں ہونا سلیمان نبی فرماند نے اسرائیل میں نا اینج کر کے سوٹی تے ٹاسنا لا کے کھونا اپنی ٹھوٹی تھلے نا سوٹا رکھ کے کھلونا تے جان کٹن لگیا مینوں ڈگن نہ دیں تے دعا کیتی اللہ دیمک نو آکھی میرے سوٹے نو کھاوے نا اللہ میں ڈگ پیا جن نچے مصیب چھڑ جان گے فرمایا سلیمان ٹھیک ہے سلیمان اس طرح ٹاسنا لا کے کھڑے نے تو جن مسیت بنائی جا رہے نے اسرائیل نے جان کڈی سلیمان سوٹے دے سارے دی کھڑے رہے کنی دیر کھڑے رہے سلیمان نبی تے سلیمان نبی دی موت دا کسے نو پتہ وی نہیں لگا لوگوں میں اپنے کول گل کرن دا عادی نہیں جے اللہ دا قرآن سورا سبا تے بائیاں پر آ گیا اللہ فرماتے ہیں فلما علینا علیہ الموت ما دلاهم علی موتهم الا رب العالمین اعوذ من سعته فلما فرق بين الجن انه كانوا يعلمون الغيب ما لبثوا في عذاب المهين سلیمان نبی نو موت آئی او دا کسے نو پتہ ہی نہیں لگا سلیمان نبی نو موت آئی کسے نو خبر آئی کوئی نہیں ہویا پتہ کدوں لگائے جدو مسجد مکمل ہو گئی ہے مسجد بالکل تعمیر ہو گئی ہے تو ادھروں سلیمان نبی دے سوٹے نو دیمک نے کھانا شروع کر دیتا ہے
ਸਿਉਂਕ ਨੇ ਖਾਣਾ ਸ਼ੁਰੂ ਕਰ ਦਿੱਤਾ ਏ। ਖਾਂਦਿਆਂ ਖਾਂਦਿਆਂ ਸੋਟਾ ਥੱਲੋਂ ਖਵੀਜ ਗਿਆ ਤੇ ਸੁਲੇਮਾਨ ਨਬੀ ਮੂੰਹ ਪਰਨੇ ਡਿੱਗ ਪਏ ਨੇ। ਜਦੋਂ ਸੁਲੇਮਾਨ ਨਬੀ ਮੂੰਹ ਪਰਨੇ ਡਿੱਗੇ ਪਏ ਨੇ ਤੇ ਇੱਕ ਜਿੰਨ ਵੇਂਦਾ ਏ ਤੇ ਆਂਦਾ ਓਏ ਵੇਖੋ ਵੇਖੋ ਸੁਲੇਮਾਨ ਨਬੀ ਤੇ ਫੌਤ ਹੋਏ ਪੈ ਜੇ। ਤੇ ਫਿਰ ਜਿੰਨ ਨਾਲੇ ਭੱਜੇ ਜਾਂਦੇ ਨੇ ਨਾਲੇ ਨਸੇ ਜਾਂਦੇ ਨੇ। ਅਮੀਰੋ ਕੁਰਾਨ ਦਾ ਤਰਜਮਾ ਪੜੋ ਪਤਾ ਲੱਗ ਜਾਏ, ਕੁਰਾਨ ਦਾ ਤਰਜਮਾ ਪੜੋ ਸਾਨੂੰ ਮਜ਼ਾ ਸੁਣਨ ਦਾ ਵੀ ਆਏ ਤੇ ਸੁਣਾਉਣ ਦਾ ਵੀ ਆਏ। ਆ ਕੁਰਾਨ ਨੇ ਕੀ ਆਖਿਆ ਏ, ਇਹ ਜਿੰਨ ਨਾਲੇ ਭੱਜੇ ਜਾਂਦੇ ਨੇ ਨਾਲੇ ਕੀ ਆਉਂਦੇ ਨੇ। ਪਰਮ ਫਰਿਆਦ ਬਈਆ ਨਰ ਜਿੰਨੋ ਅੱਲਾਹ ਕਾਨੂ ਯਾਲਮ ਅਲਗੈਬਾ ਬਾਲਾ ਬਿਸੋ ਫਿਲ ਆਦਾ ਫਿਲ ਮੋਹੀ। ਅਸੀਂ ਗੈਬ ਕੋ ਨੀ ਜੇ ਜਾਣਦੇ, ਸਾਨੂੰ ਗੈਬ ਦਾ ਇਲਮ ਕੋਈ ਨਹੀਂ ਜੇ, ਅਸੀਂ ਲੁਕੀਆਂ ਛੁਪੀਆਂ ਚੀਜ਼ਾਂ ਨਹੀਂ ਜੇ ਜਾਣਦੇ। ਜੇ ਸਾਡੇ ਕੋਲ ਗੈਬ ਹੁੰਦਾ ਤੇ ਸੁਲੇਮਾਨ ਨਬੀ ਤੇ ਫੌਤ ਹੋ ਗਏ ਨੇ, ਅਸੀਂ ਐਸਾ ਅਜ਼ਾਬ ਵਿੱਚ ਕਾਹਨੂੰ ਪਿਆ ਰਹਿਣਾ ਸੀ। ਅੱਲਾਹ ਅੱਗੇ ਦੁਆ ਹੈ, ਅੱਲਾਹ ਮੈਨੂੰ ਤੁਹਾਨੂੰ ਹੱਕ ਸੱਚ ਸੁਣ ਕੇ ਤੇ ਸਮਝਣ ਦੀ ਤੌਫੀਕ ਅਤਾ ਫਰਮਾਏ। ਐਸੀ ਵਾਕਿਆ ਸੁਲੇਮਾਨ ਜਿਹੜਾ ਦੋਵਾਂ ਜੁਮਿਆਂ ਅੰਦਰ ਮੁਕੰਮਲ